ਰੀਤ ਜੀ, ਜਿਵੇਂ ਮੈਂ ਕਿਹਾ ਕਿ ਇੱਕ ਮੋਬਾਈਲ ਸਟੂਡੀਓ ਜਿਵੇਂ ਸਾਡਾ ਹੁੰਦਾ ਸੀ ਜਾ ਕੇ ਹਰ ਪਾਸੇ ਜਿਹੜੀ ਹੈ ਕਵਰੇਜ ਕਰਦੇ ਆ, ਉਵੇਂ ਤੁਸੀਂ ਇਹ ਜਿਹੜਾ ਆਈਡੀਆ ਸੋਚਿਆ ਕਿ ਹੁਣ ਉਹਨਾਂ ਨੂੰ ਪੇਸ਼ੈਂਟਸ ਨੂੰ ਤੁਹਾਡੇ ਤੱਕ ਵੀ ਆਉਣ ਦੀ ਲੋੜ ਨਹੀਂ, ਤੁਸੀਂ ਆਪਣੀ ਸੇਵਾਵਾਂ ਜਿਹੜੀਆਂ ਨੇ ਉਹਨਾਂ ਦੇ ਘਰ ਜਾਂ ਕਿਸੇ ਵੀ ਡੈਸਟੀਨੇਸ਼ਨ ਤੇ ਪਹੁੰਚਾ ਸਕਦੇ ਹੋ। ਇਹ ਆਈਡੀਆ ਕਿਵੇਂ ਆਇਆ? ਵੈਲ ਇਹ ਆਈਡੀਆ ਆਇਆ ਕਿ ਜਿੱਦਾਂ ਸਾਡੀ ਫਿਜ਼ੀਕਲ ਲੋਕੇਸ਼ਨ ਤਾਂ ਹੈਗੀ ਹੈ ਏਪੈਕਸ ਸਕਾਈ ਮੈਡੀਕਲ, ਸਾਰਿਆਂ ਨੂੰ ਪਤਾ ਹੀ ਹੈ, ਪ੍ਰਾਈਮ ਹੀਅਰਿੰਗ ਦੀ। ਸੋ ਮੋਬਾਈਲ ਹੀਅਰਿੰਗ ਕਲੀਨਿਕ ਉੱਥੇ ਹੈਲਪਫੁਲ ਹੋਊਗਾ ਜਿੱਥੇ ਕਿਸੇ ਨੂੰ ਮੋਬਿਲਿਟੀ ਕੰਸਰਨਸ ਨੇ, ਮੰਨ ਲਓ ਕੋਈ ਸਾਡੇ ਤੱਕ ਨਹੀਂ ਪਹੁੰਚ ਸਕਦੇ, ਕੋਈ ਕਿਸੇ ਨੂੰ ਪਾਰਸ਼ਲੀ ਬਲਾਈਂਡ ਨੇ ਸੀਨੀਅਰਸ, ਜਾਂ ਮੋਬਿਲਿਟੀ ਕੰਸਰਨਸ ਨੇ, ਜਾਂ ਕੋਈ ਲੈ ਕੇ ਆਉਣ ਵਾਲਾ ਨਹੀਂ ਹੈਗਾ, ਜਾਂ ਏਜ ਕੇਅਰ ਦੇ ਵਿੱਚ ਰਹਿੰਦੇ ਨੇ। ਸੋ ਅਸੀਂ ਉਹਨਾਂ ਤੱਕ ਪਹੁੰਚ ਸਕਦੇ ਹਾਂ ਤਾਂ ਕਿ ਅਸੀਂ ਉਹਨਾਂ ਨੂੰ ਸਰਵਿਸਿਜ਼ ਦੇ ਸਕੀਏ। ਇਹ ਦੱਸੋ ਕਿ ਇੱਕ ਫ੍ਰੀ ਹੀਅਰਿੰਗ ਟੈਸਟ ਹੈ ਜੀ, ਇਹ ਫ੍ਰੀ ਹੀਅਰਿੰਗ ਟੈਸਟ ਕਿਵੇਂ ਕਰਵਾਇਆ ਜਾਏ ਔਰ ਕੌਣ-ਕੌਣ ਕਰ ਸਕਦਾ? ਸੋ ਪ੍ਰਾਈਮ ਹੀਅਰਿੰਗ ਤੇ ਅਸੀਂ ਸੀਨੀਅਰਸ ਲਈ ਐਨੀਬਡੀ ਹੂ ਇਜ਼ ਓਵਰ 60 ਸਾਲ ਤੋਂ ਉੱਪਰ ਵਾਲਿਆਂ ਲਈ ਅਸੀਂ ਫ੍ਰੀ ਹੀਅਰਿੰਗ ਟੈਸਟ ਸਰਵਿਸਿਜ਼ ਆਫਰ ਕਰਦੇ ਹਾਂ। 18 ਤੋਂ 59 ਦੇ ਵਿੱਚ ਵੀ ਜੇ ਕਿਸੇ ਨੇ ਟੈਸਟ ਕਰਾਉਣਾ, ਉਹ ਵੀ ਜਸਟ ਅਸੀਂ $50 ਉਹਦੀ ਫੀਸ ਆ, ਉਹ ਵੀ ਕਰਵਾ ਸਕਦੇ ਆ। ਕੁਇਕ ਅਪਾਇੰਟਮੈਂਟਸ ਨੇ, ਵਾਕ-ਇਨਸ ਮੈਂ ਐਕਸੈਪਟ ਕਰਦੀ ਹਾਂ, ਰਾਈਟ। ਬਜ਼ੁਰਗਾਂ ਲਈ ਅਸੀਂ ਹਮੇਸ਼ਾ ਕਹਿੰਦੇ ਆ ਕਿ ਇਹ ਇੱਕ ਬਹੁਤ ਸਹੂਲਤ ਹੈ ਜੀ, ਜਿਹਦੇ ਵਿੱਚ ਫ੍ਰੀ ਹੀਅਰਿੰਗ ਟੈਸਟ ਉਹਨਾਂ ਲਈ ਤਾਂ ਹੈ ਹੀ ਹੈ, ਐਲੀਜੀਬਲ ਨੇ ਜੀ ਉਹ, ਹੈ ਨਾ। ਤੇ ਉਹ ਇਹ ਜਿਹੜੀ ਤੁਹਾਡੀ ਮੋਬਾਈਲ ਕਲੀਨਿਕ ਹੈ, ਇਹਦੇ ਵਿੱਚ ਵੀ ਤੁਸੀਂ ਹੁਣ ਕਰਕੇ ਦੇ ਸਕਦੇ ਹੋ? ਹਾਂਜੀ, ਸੋ ਮੋਬਾਈਲ ਕਲੀਨਿਕ ਦੇ ਵਿੱਚ ਵੀ ਸੇਮ ਹੀਅਰਿੰਗ ਟੈਸਟ ਦੇ ਕੋਈ ਚਾਰजेस ਨਹੀਂ ਹੋਣਗੇ, ਬਟ ਜੇ ਕਿਸੇ ਨੂੰ ਇਨ ਸਰਵਿਸ ਚਾਹੀਦੀ ਹੈਗੀ ਆ, ਇਨ ਹੋਮ ਸਰਵਿਸ, ਤਾਂ ਉਹਦੇ ਡੈਫੀਨਿਟਲੀ ਚਾਰजेस ਹੋਣਗੇ। ਜੇ ਹੀਅਰਿੰਗ ਟੈਸਟ ਨਾ ਕਰਵਾਇਆ ਜਾਵੇ, ਕਿਸੇ ਨੂੰ ਸ਼ਿਕਾਇਤ ਹੋਵੇ, ਤੇ ਇਹਦੀ ਜਿਹੜੀਆਂ ਪ੍ਰੋਬਲਮਸ ਨੇ ਕਿੱਥੇ ਤੱਕ ਵੱਧ ਸਕਦੀਆਂ ਨੇ, ਕੀ ਕੁਝ ਹੋ ਸਕਦਾ ਹੈ? ਕਿ ਅਨਟ੍ਰੀਟਡ ਹੀਅਰਿੰਗ ਲਾਸ ਜਿਹੜਾ ਹੈਗਾ ਉਹ ਡੈਫੀਨਿਟਲੀ ਤੁਹਾਨੂੰ ਇਫੈਕਟ ਕਰਦਾ ਤੁਹਾਡੇ ਬ੍ਰੇਨ ਤੇ, ਕੋਗਨੀਟਿਵ ਡਿਕਲਾਈਨ। ਸੋ ਇਹ ਲੀਡ ਕਰਦਾ ਡਿਮੈਂਸ਼ੀਆ ਨੂੰ, ਸਪੈਸ਼ਲੀ ਜਿਹੜੇ ਪੇਸ਼ੈਂਟਸ ਨੇ ਜਿੱਦਾਂ ਡਾਇਬੈਟਿਕ ਨੇ, ਹਾਈ ਬਲੱਡ ਪ੍ਰੈਸ਼ਰ ਆ ਉਹਨਾਂ ਦਾ, ਰਾਈਟ, ਜਾਂ ਹੋਰ ਆਟੋਇਮਿਊਨ ਡਿਜ਼ੀਜ਼ਸ ਨੇ, ਤਾਂ ਹੀਅਰਿੰਗ ਲਾਸ ਜਿਹੜਾ ਹੈਗਾ ਉਹ ਸਭ ਤੋਂ ਪਹਿਲਾਂ ਇਫੈਕਟ ਕਰਦਾ ਤੁਹਾਡੇ ਬ੍ਰੇਨ। ਇਹ ਜਿਹੜੇ ਬੈਨੀਫਿਟਸ ਨੇ ਰੀਤ ਜੀ, ਇਹਦਾ ਕਿਵੇਂ ਅਪਲਾਈ, ਤੁਸੀਂ ਅਪਲਾਈ ਕਰਨ 'ਚ ਵੀ ਹੈਲਪ ਕਰ ਦਿੰਦੇ ਹੋ? ਤੁਹਾਡੇ ਕੋਲ ਕੋਈ ਆ ਗਿਆ ਹੈ ਨਾ, ਉਹ ਆ ਕੇ ਕਹਿੰਦਾ ਜੀ ਮੇਰੇ ਫ੍ਰੀ ਹੀਅਰਿੰਗ ਟੈਸਟ ਕਰਵਾਉਣਾ ਚਾਹੁੰਦੇ, ਉਹ ਜਿਹੜੀ ਐਲੀਜੀਬਿਲਿਟੀ ਟੈਸਟ ਹੈ ਜਾਂ ਕੋਈ ਸਰਕਾਰ ਵੱਲੋਂ ਕੋਈ ਸਪੋਰਟ ਮਿਲਦੀ ਹੈ, ਕਿਵੇਂ ਵਰਕ ਕਰਦਾ ਜੀ? ਸੋ ਜਿਹੜਾ ਹੀਅਰਿੰਗ ਟੈਸਟ ਉਹਦੇ ਲਈ ਗਵਰਨਮੈਂਟ ਵੱਲੋਂ ਕਿਸੇ ਵੀ ਪ੍ਰੋਗਰਾਮ ਵੱਲੋਂ ਕੋਈ ਫੀਸ ਨਹੀਂ ਹੈਗੀ, ਉਹ ਬਿਲਕੁਲ ਅਸੀਂ ਫ੍ਰੀ ਕਰਦੇ ਹਾਂ, ਸਾਨੂੰ ਕਿਤੋਂ ਉਹਦੀ ਕੋਈ ਫੰਡਿੰਗ ਨਹੀਂ ਆਉਂਦੀ ਹੈਗੀ, ਅਸੀਂ ਫ੍ਰੀ ਸਰਵਿਸ ਦਿੰਦੇ ਹਾਂ। ਕੰਨਾਂ ਦੀ ਤਕਲੀਫ ਦਾ ਜਿਹੜਾ ਇਲਾਜ ਕੈਲਗਰੀ ਸ਼ਹਿਰ ਦੇ ਵਿੱਚ ਲੈ ਕੇ ਅਸੀਂ ਬਾਰ-ਬਾਰ ਖਬਰ ਲੈ ਕੇ ਆਉਂਦੇ ਹਾਂ ਜਾਂ ਇਨਫੋਰਮੇਸ਼ਨ ਲੈ ਕੇ ਆਉਂਦੇ ਹਾਂ। ਅੱਜ ਫਿਰ ਇੱਕ ਨਵੀਂ ਥਾਂ ਤੋਂ, ਇੱਕ ਨਵੀਂ ਲੋਕੇਸ਼ਨ ਤੋਂ ਤੁਹਾਡੇ ਤੱਕ ਪਹੁੰਚੇ ਹਾਂ। ਕਹਿੰਦੇ ਨੇ ਜਦੋਂ ਸਟੂਡੀਓ ਮੋਬਾਈਲ ਹੋ ਜਾਵੇ, ਯਾਨੀ ਕਿ ਸਟੂਡੀਓ ਦੇ ਵਿੱਚ ਸ਼ੋਅ ਨਾ ਕਰਕੇ ਬਾਹਰ ਆ ਕੇ ਅਸੀਂ ਸ਼ੋਅ ਕਰ ਸਕਦੇ ਹਾਂ, ਉੱਦਾਂ ਦੀ ਹੀ ਖਬਰ ਪ੍ਰਾਈਮ ਹੀਅਰਿੰਗ ਵੱਲੋਂ ਲੈ ਕੇ ਆਏ ਹਾਂ ਕਿ ਹੁਣ ਜਿਹੜੇ ਉਹਨਾਂ ਦੇ ਆਫਿਸ ਤੋਂ ਇਲਾਵਾ ਮੋਬਾਈਲ ਕਲੀਨਿਕ ਦੀ ਵੀ ਓਪਨਿੰਗ ਹੋਣ ਜਾ ਰਹੀ ਹੈ। ਸੋ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਅਸੀਂ ਲਵਾਂਗੇ ਜਿਹੜੇ ਪ੍ਰਾਈਮ ਹੀਅਰਿੰਗ ਕਲੀਨਿਕ ਦੇ ਜਿਹੜੇ ਫਾਊਂਡਰ ਨੇ ਰੀਤ ਜੀ, ਉਹਨਾਂ ਨੇ ਸਾਨੂੰ ਇੱਥੇ ਅੱਜ ਬੜੀ ਸੋਹਣੀ ਲੋਕੇਸ਼ਨ ਪ੍ਰੇਰੀਮੈਂਟ ਪਾਰਕ ਤੇ ਸੱਦਿਆ। ਥੈਂਕ ਯੂ ਸੋ ਮਚ ਰੀਤ ਜੀ, ਤੁਸੀਂ ਸਾਨੂੰ ਅੱਜ ਬੜੀ ਸੋਹਣੀ ਲੋਕੇਸ਼ਨ ਤੇ ਸੱਦਿਆ ਜੀ ਅੱਜ। ਥੈਂਕ ਯੂ ਸ਼ਾਵਿਤ ਜੀ, ਥੈਂਕ ਯੂ। ਰੀਤ ਜੀ, ਜਿਵੇਂ ਮੈਂ ਕਿਹਾ ਕਿ ਇੱਕ ਮੋਬਾਈਲ ਸਟੂਡੀਓ ਜਿਵੇਂ ਸਾਡਾ ਹੁੰਦਾ ਸੀ ਜਾ ਕੇ ਹਰ ਪਾਸੇ ਜਿਹੜੀ ਹੈ ਕਵਰੇਜ ਕਰਦੇ ਆ, ਉਵੇਂ ਤੁਸੀਂ ਇਹ ਜਿਹੜਾ ਆਈਡੀਆ ਸੋਚਿਆ ਕਿ ਹੁਣ ਉਹਨਾਂ ਨੂੰ ਪੇਸ਼ੈਂਟਸ ਨੂੰ ਤੁਹਾਡੇ ਤੱਕ ਵੀ ਆਉਣ ਦੀ ਲੋੜ ਨਹੀਂ, ਤੁਸੀਂ ਆਪਣੀ ਸੇਵਾਵਾਂ ਜਿਹੜੀਆਂ ਨੇ ਉਹਨਾਂ ਦੇ ਘਰ ਜਾਂ ਕਿਸੇ ਵੀ ਡੈਸਟੀਨੇਸ਼ਨ ਤੇ ਪਹੁੰਚਾ ਸਕਦੇ ਹੋ। ਇਹ ਆਈਡੀਆ ਕਿਵੇਂ ਆਇਆ? ਵੈਲ ਇਹ ਆਈਡੀਆ ਆਇਆ ਕਿ ਜਿੱਦਾਂ ਸਾਡੀ ਫਿਜ਼ੀਕਲ ਲੋਕੇਸ਼ਨ ਤਾਂ ਹੈਗੀ ਹੈ ਏਪੈਕਸ ਸਕਾਈ ਮੈਡੀਕਲ, ਸਾਰਿਆਂ ਨੂੰ ਪਤਾ ਹੀ ਹੈ, ਪ੍ਰਾਈਮ ਹੀਅਰਿੰਗ ਦੀ। ਸੋ ਮੋਬਾਈਲ ਹੀਅਰਿੰਗ ਕਲੀਨਿਕ ਉੱਥੇ ਹੈਲਪਫੁਲ ਹੋਊਗਾ ਜਿੱਥੇ ਕਿਸੇ ਨੂੰ ਮੋਬਿਲਿਟੀ ਕੰਸਰਨਸ ਨੇ, ਮੰਨ ਲਓ ਕੋਈ ਸਾਡੇ ਤੱਕ ਨਹੀਂ ਪਹੁੰਚ ਸਕਦੇ, ਕੋਈ ਕਿਸੇ ਨੂੰ ਪਾਰਸ਼ਲੀ ਬਲਾਈਂਡ ਨੇ ਸੀਨੀਅਰਸ, ਜਾਂ ਮੋਬਿਲਿਟੀ ਕੰਸਰਨਸ ਨੇ, ਜਾਂ ਕੋਈ ਲੈ ਕੇ ਆਉਣ ਵਾਲਾ ਨਹੀਂ ਹੈਗਾ, ਜਾਂ ਏਜ ਕੇਅਰ ਦੇ ਵਿੱਚ ਰਹਿੰਦੇ ਨੇ। ਸੋ ਅਸੀਂ ਉਹਨਾਂ ਤੱਕ ਪਹੁੰਚ ਸਕਦੇ ਹਾਂ ਤਾਂ ਕਿ ਅਸੀਂ ਉਹਨਾਂ ਨੂੰ ਸਰਵਿਸਿਜ਼ ਦੇ ਸਕੀਏ ਜਿਨ੍ਹਾਂ ਤੋਂ ਉਹ ਇਸ ਟਾਈਮ ਤੇ ਵਾਂਝੇ ਨੇ। ਸੋ ਸਾਡਾ ਇਹ ਸੀਗਾ ਕਿ ਅਸੀਂ ਉਹਨਾਂ ਤੱਕ ਪਹੁੰਚ ਸਕੀਏ ਵੱਧ ਤੋਂ ਵੱਧ। ਬਿਲਕੁਲ। ਸੋ ਇਹ ਦੇਖੋ ਜੀ, ਇੱਕ ਮੋਬਾਈਲ ਕਲੀਨਿਕ ਹੈ ਜੋ ਤਿਆਰ ਕੀਤੀ ਗਈ ਹੈ, ਇੱਕ ਸਟੇਟ ਆਫ ਦੀ ਆਰਟ ਅਸੀਂ ਮੋਬਾਈਲ ਕਲੀਨਿਕ ਇਹਨੂੰ ਕਹਿ ਸਕਦੇ ਹਾਂ, ਜਿਹਦੇ ਵਿੱਚ ਹਰ ਚੀਜ਼ ਦਾ ਇੰਤਜ਼ਾਮ ਕੀਤਾ ਗਿਆ ਹੈ, ਸਾਊਂਡ ਪ੍ਰੂਫਿੰਗ ਤੱਕ ਦਾ ਇੰਤਜ਼ਾਮ ਕੀਤਾ ਗਿਆ। ਸੋ ਇਹ ਜਿਹੜਾ ਐਕਸਪੀਰੀਅੰਸ ਹੈ, ਮੈਨੂੰ ਲੱਗਦਾ ਹੈ ਕਿ ਲੈਣਾ ਜ਼ਰੂਰ ਚਾਹੀਦਾ। ਆਪਣੀ ਕਮਿਊਨਿਟੀ ਦੇ ਵਿੱਚ ਇੱਕੋ ਹੀ ਇੱਦਾਂ ਦਾ ਜਿਹੜਾ ਉਪਰਾਲਾ ਕੀਤਾ ਗਿਆ, ਸੋ ਤੁਸੀਂ ਜ਼ਰੂਰ ਇਸ ਦੇ ਬਾਰੇ ਜਿਹੜਾ ਹੋਰ ਜਾਣਕਾਰੀ ਤੁਹਾਨੂੰ ਦੇਵਾਂਗੇ। ਪਰ ਇਸ ਤੋਂ ਪਹਿਲਾਂ ਅਸੀਂ ਹੋਰ ਜਾਣਕਾਰੀ ਦਈਏ। ਇਹ ਦੱਸੋ ਕਿ ਇੱਕ ਫ੍ਰੀ ਹੀਅਰਿੰਗ ਟੈਸਟ ਹੈ ਜੀ, ਇਹ ਫ੍ਰੀ ਹੀਅਰਿੰਗ ਟੈਸਟ ਕਿਵੇਂ ਕਰਵਾਇਆ ਜਾਏ ਔਰ ਕੌਣ-ਕੌਣ ਕਰ ਸਕਦਾ? ਸੋ ਪ੍ਰਾਈਮ ਹੀਅਰਿੰਗ ਤੇ ਅਸੀਂ ਸੀਨੀਅਰਸ ਲਈ ਐਨੀਬਡੀ ਹੂ ਇਜ਼ ਓਵਰ 60 ਸਾਲ ਤੋਂ ਉੱਪਰ ਵਾਲਿਆਂ ਲਈ ਅਸੀਂ ਫ੍ਰੀ ਹੀਅਰਿੰਗ ਟੈਸਟ ਸਰਵਿਸਿਜ਼ ਆਫਰ ਕਰਦੇ ਹਾਂ। 18 ਤੋਂ 59 ਦੇ ਵਿੱਚ ਵੀ ਜੇ ਕਿਸੇ ਨੇ ਟੈਸਟ ਕਰਾਉਣਾ, ਉਹ ਵੀ ਜਸਟ ਅਸੀਂ $50 ਉਹਦੀ ਫੀਸ ਆ, ਉਹ ਵੀ ਕਰਵਾ ਸਕਦੇ ਆ। ਕੁਇਕ ਅਪਾਇੰਟਮੈਂਟਸ ਨੇ, ਵਾਕ-ਇਨਸ ਮੈਂ ਐਕਸੈਪਟ ਕਰਦੀ ਹਾਂ, ਰਾਈਟ। ਤੇ ਫ੍ਰੀ ਹੀਅਰਿੰਗ ਟੈਸਟ ਦੇ ਨਾਲ ਜੇ ਕਿਸੇ ਨੂੰ ਮੰਨ ਲਓ ਹੀਅਰਿੰਗ ਏਡਸ ਦੀ ਜ਼ਰੂਰਤ ਹੈਗੀ ਆ ਸੀਨੀਅਰਸ ਨੂੰ, ਤਾਂ ਆਪਣੀਆਂ ਫ੍ਰੀ ਹੀਅਰਿੰਗ ਏਡਸ ਲਈ ਕੁਆਲੀਫਾਈ ਕਰ ਸਕਦੇ ਆ। ਉਹਦਾ ਕੁਝ ਕ੍ਰਾਈਟੇਰੀਆ ਕਿ ਜਿੱਦਾਂ ਉਹਨਾਂ ਦੀ ਇਨਕਮ ਜਿਹੜੀ ਆ ਲੋ ਹੋਣੀ ਚਾਹੀਦੀ ਆ, ਉਹਦਾ ਜਿੰਨਾ ਵੀ ਪੇਪਰ ਵਰਕ ਆ ਉਹ ਸਾਰਾ
ਸਾਰਾ ਅਸੀਂ ਪ੍ਰਾਈਮ ਹੀਅਰਿੰਗ ਤੇ ਆਪ ਕਰਦੇ ਹਾਂ, ਉਹਨਾਂ ਨੂੰ ਹਮ। ਅਪਰੂਵਲ ਲੈਣ 'ਚ ਪੂਰੀ ਹੈਲਪ ਕਰਦੇ ਹਾਂ ਅਸੀਂ। ਅੱਛਾ, ਸੋ ਇਹ ਜਿਹੜਾ ਫ੍ਰੀ ਹੀਅਰਿੰਗ ਟੈਸਟ ਹੈ, ਫ੍ਰੀ ਹੀਅਰਿੰਗ ਏਡਸ ਨੇ, ਇਹਦੇ ਉੱਪਰ ਤਾਂ ਚਲੋ ਅਪਲਾਈ ਉਹ ਕਰ ਸਕਦੇ ਨੇ, ਉਹਨੇ ਐਲੀਜੀਬਿਲਿਟੀ ਦੇਖਦੇ ਆ, ਹੈ ਨਾ। ਬਜ਼ੁਰਗਾਂ ਲਈ ਅਸੀਂ ਹਮੇਸ਼ਾ ਕਹਿੰਦੇ ਆ ਕਿ ਇਹ ਇੱਕ ਬਹੁਤ ਸਹੂਲਤ ਹੈ ਜੀ, ਜਿਹਦੇ ਵਿੱਚ ਫ੍ਰੀ ਹੀਅਰਿੰਗ ਟੈਸਟ ਉਹਨਾਂ ਲਈ ਤਾਂ ਹੈ ਹੀ ਹੈ, ਐਲੀਜੀਬਲ ਨੇ ਜੀ ਉਹ, ਹੈ ਨਾ। ਤੇ ਉਹ ਇਹ ਜਿਹੜੀ ਤੁਹਾਡੀ ਮੋਬਾਈਲ ਕਲੀਨਿਕ ਹੈ, ਇਹਦੇ ਵਿੱਚ ਵੀ ਤੁਸੀਂ ਹੁਣ ਕਰਕੇ ਦੇ ਸਕਦੇ ਹੋ? ਹਾਂਜੀ, ਸੋ ਮੋਬਾਈਲ ਕਲੀਨਿਕ ਦੇ ਵਿੱਚ ਵੀ ਸੇਮ ਹੀਅਰਿੰਗ ਟੈਸਟ ਦੇ ਕੋਈ ਚਾਰजेस ਨਹੀਂ ਹੋਣਗੇ, ਬਟ ਜੇ ਕਿਸੇ ਨੂੰ ਇਨ ਸਰਵਿਸ ਚਾਹੀਦੀ ਹੈਗੀ ਆ, ਇਨ ਹੋਮ ਸਰਵਿਸ, ਤਾਂ ਉਹਦੇ ਡੈਫੀਨਿਟਲੀ ਚਾਰजेस ਹੋਣਗੇ, ਉਹਦੀ ਫੀਸ ਹੋਊਗੀ। ਬਟ ਹੀਅਰਿੰਗ ਟੈਸਟ ਦੀ ਜੇ ਉਹਨਾਂ ਨੇ ਹੀਅਰਿੰਗ ਏਡਸ ਲੈਣੀ ਆ, ਉਹਦੀ ਸੇਮ ਅਗੇਨ ਕੋਈ ਫੀਸ ਨਹੀਂ ਕੋਈ ਫੀਸ ਹੋਊਗੀ। ਨਹੀਂ ਹੈਗੀ। ਜੇ ਕਿਸੇ ਨੂੰ ਲੱਗਦਾ ਹੈ ਕਿ ਓਕੇ ਉਹ ਆ ਸਕਦੇ ਆ, ਕੋਈ ਜ਼ਿਆਦਾ ਮੋਬਿਲਿਟੀ ਕੰਸਰਨਸ ਨਹੀਂ ਹੈਗੀ, ਤਾਂ ਡੈਫੀਨਿਟਲੀ ਸਾਡੀ ਫਿਜ਼ੀਕਲ ਲੋਕੇਸ਼ਨ ਤੇ ਆ ਸਕਦੇ ਆ, ਆਪਣੇ ਬੈਨੀਫਿਟਸ ਉਹ ਜਿਹੜੇ ਅਪਲਾਈ ਕਰ ਸਕਦੇ ਆ। ਬਿਲਕੁਲ। ਅੱਛਾ, ਹੁਣ ਜਿਹੜਾ ਅਸੀਂ ਹੀਅਰਿੰਗ ਟੈਸਟ ਜਾਂ ਹੀਅਰਿੰਗ ਚਲੋ ਏਡਸ ਦੇ ਬਾਰੇ ਤਾਂ ਪਤਾ ਕਰ ਲਿਆ, ਤੁਸੀਂ ਇਹ ਦੱਸੋ ਕਿ ਜੇ ਹੀਅਰਿੰਗ ਟੈਸਟ ਨਾ ਕਰਵਾਇਆ ਜਾਵੇ, ਕਿਸੇ ਨੂੰ ਸ਼ਿਕਾਇਤ ਹੋਵੇ, ਤੇ ਇਹਦੀ ਜਿਹੜੀਆਂ ਪ੍ਰੋਬਲਮਸ ਨੇ ਕਿੱਥੇ ਤੱਕ ਵੱਧ ਸਕਦੀਆਂ ਨੇ, ਕੀ ਕੁਝ ਹੋ ਸਕਦਾ ਹੈ? ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੋਈ ਹੈ ਰਾਈਟ, ਕਿ ਅਨਟ੍ਰੀਟਡ ਹੀਅਰਿੰਗ ਲਾਸ ਜਿਹੜਾ ਹੈਗਾ ਉਹ ਡੈਫੀਨਿਟਲੀ ਤੁਹਾਨੂੰ ਇਫੈਕਟ ਕਰਦਾ ਤੁਹਾਡੇ ਬ੍ਰੇਨ ਤੇ, ਕੋਗਨੀਟਿਵ ਡਿਕਲਾਈਨ। ਸੋ ਇਹ ਲੀਡ ਕਰਦਾ ਡਿਮੈਂਸ਼ੀਆ ਨੂੰ, ਸਪੈਸ਼ਲੀ ਜਿਹੜੇ ਪੇਸ਼ੈਂਟਸ ਨੇ ਜਿੱਦਾਂ ਡਾਇਬੈਟਿਕ ਨੇ, ਹਾਈ ਬਲੱਡ ਪ੍ਰੈਸ਼ਰ ਆ ਉਹਨਾਂ ਦਾ ਰਾਈਟ, ਜਾਂ ਹੋਰ ਆਟੋਇਮਿਊਨ ਡਿਜ਼ੀਜ਼ਸ ਨੇ। ਤਾਂ ਹੀਅਰਿੰਗ ਲਾਸ ਜਿਹੜਾ ਹੈਗਾ ਉਹ ਸਭ ਤੋਂ ਪਹਿਲਾਂ ਇਫੈਕਟ ਕਰਦਾ ਤੁਹਾਡੇ ਬ੍ਰੇਨ, ਬਿਕਾਜ਼ ਬ੍ਰੇਨ ਨੇ ਹੀ ਚੀਜ਼ਾਂ ਇੰਟਰਪ੍ਰੇਟ ਕਰਨੀਆਂ, ਬ੍ਰੇਨ ਨੇ ਹੀ ਗੱਲ ਸਮਝਣੀ ਆ, ਤੇ ਉਹਦੇ ਥਰੂ ਹੀ ਆਪਾਂ ਕੰਨਾਂ ਦੇ ਥਰੂ ਸੁਣਦੇ ਆ। ਸੋ ਜੇ ਕੰਨਾਂ ਦੀ ਪ੍ਰੋਬਲਮ ਨੂੰ ਤੁਸੀਂ ਸੋਲਵ ਨਹੀਂ ਕਰੋਗੇ, ਤਾਂ ਫਿਰ ਤੁਹਾਡਾ ਬ੍ਰੇਨ ਆ ਜਿਹੜਾ ਉਹ ਨਵੀਂ ਮੈਮਰੀ ਨੂੰ ਸਟੋਰ ਕਰਨਾ ਭੁੱਲ ਜਾਂਦਾ, ਪੁਰਾਣੀਆਂ ਚੀਜ਼ਾਂ ਹੀ ਸਟੋਰ ਕਰਕੇ ਰੱਖਦਾ। ਓਕੇ। ਸੋ ਨਵੀਆਂ ਚੀਜ਼ਾਂ ਦੇ ਨਾਲ ਕੀ ਹੁੰਦਾ ਕਿ ਤੁਸੀਂ ਨਵੀਆਂ ਚੀਜ਼ਾਂ ਭੁੱਲਣ ਲੱਗ ਜਾਂਦੇ ਹੋ ਛੇਤੀ, ਤਾਂ ਹੀ ਤੁਹਾਨੂੰ ਛੇਤੀ ਛੇਤੀ ਡਿਮੈਂਸ਼ੀਆ ਹੁੰਦਾ। ਸੋ ਇਹ ਜਿਹੜਾ ਡਿਮੈਂਸ਼ੀਆ ਹੈ, ਮੈਮਰੀ ਲਾਸ ਹੈ, ਐਵਰੀਥਿੰਗ ਜਿਹੜੇ ਕੰਨਾਂ ਦੇ ਜਿਹੜੇ ਤੁਸੀਂ ਕਹ ਲਓ ਤਾਰਾਂ ਨੇ ਇੱਕ ਤਰ੍ਹਾਂ ਤੋਂ, ਜੇ ਪੰਜਾਬੀ ਚ ਆਪਾਂ ਕਹੀਏ, ਇਹ ਬ੍ਰੇਨ ਦੇ ਨਾਲ ਜੁੜੀਆਂ ਨੇ। ਸਹੀ ਗੱਲ? ਕਿਉਂਕਿ ਆਪਾਂ ਸੁਣਦੇ ਕੰਨਾਂ ਦੇ ਥਰੂ ਆ, ਸੋ ਆਪਾਂ ਨੂੰ ਆਵਾਜ਼ ਆਉਂਦੀ ਆ, ਕੰਨ ਪਿਕ ਕਰਦੇ ਆ, ਕੰਨ ਦੇ ਅੰਦਰ ਜਿਹੜੀ ਆਵਾਜ਼ ਜਾਂਦੀ ਆ ਉਹ ਬ੍ਰੇਨ ਨੂੰ ਜਿਹੜੀ ਨਰਵ ਜਾਂਦੀ ਹੈ, ਕ੍ਰੈਨੀਅਲ ਨਰਵ ਆਪਾਂ ਕਹਿੰਦੇ, ਕ੍ਰੈਨੀਅਲ ਨਰਵ ਨੇ ਬ੍ਰੇਨ ਨੂੰ ਸਿਗਨਲ ਦੇਣਾ। ਤੇ ਕੰਨ ਦੇ ਵਿੱਚ ਛੋਟੇ ਛੋਟੇ ਹੇਅਰ ਸੈਲਸ ਹੁੰਦੇ ਆ, ਆਊਟਰ ਹੇਅਰ ਸੈਲਸ, ਇਨਰ ਹੇਅਰ ਸੈਲਸ, ਤੇ ਟਾਈਮ ਦੇ ਨਾਲ ਏਜਿੰਗ ਪ੍ਰੋਸੈਸ, ਨੋਇਸ ਐਕਸਪੋਜ਼ਰ, ਜਾਂ ਤੁਸੀਂ ਹੋਰ ਕਿਤੇ ਲਾਊਡ ਮਿਊਜ਼ਿਕ ਕੰਮ ਕਰਦੇ ਹੋ, ਜਾਂ ਤੁਹਾਡਾ ਕੋਈ ਐਕਸੀਡੈਂਟ ਹੋ ਗਿਆ, ਉਹਦੇ ਨਾਲ ਹੌਲੀ ਹੌਲੀ ਹੇਅਰ ਸੈਲਸ ਜਿਹੜੇ ਉਹ ਡੈਮੇਜ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਹੁਣ ਤੁਸੀਂ ਹੀਅਰਿੰਗ ਲਾਸ ਤੁਹਾਨੂੰ ਪਤਾ ਤੁਹਾਨੂੰ ਹੋ ਗਿਆ, ਤੁਸੀਂ ਉਹਨੂੰ ਅਨਟ੍ਰੀਟਡ ਛੱਡਤਾ, ਹੁਣ ਉਹ ਕੀ ਕਰ ਰਿਹਾ, ਤੁਹਾਡੇ ਬ੍ਰੇਨ ਨੂੰ 100% ਇਫੈਕਟ ਕਰ ਰਿਹਾ। ਉਹਦੇ ਨਾਲ ਕੀ ਹੁੰਦਾ ਹੈ ਕਿ ਕੋਈ ਵੀ ਹੈ, ਜ਼ਰੂਰੀ ਨਹੀਂ ਕਿ ਸੀਨੀਅਰ ਹੈ, ਕੋਈ ਵੀ ਹੈ ਜਿਹੜਾ ਫਿਰ ਉਹ ਕਨਵਰਸੇਸ਼ਨਸ 'ਚ ਪਾਰਟ ਨਹੀਂ ਲੈਂਦੇ, ਆਈਸੋਲੇਟ ਹੋ ਜਾਂਦੇ ਆ, ਉਹਨਾਂ ਨੂੰ ਲੱਗਦਾ ਹੈ ਕਿ ਗੱਲ ਸਮਝ ਨਹੀਂ ਆਉਣੀ, ਛੇਤੀ ਟਾਇਰਡ ਹੋ ਜਾਂਦੇ ਆ, ਉਹਨਾਂ ਨੂੰ ਫਿਰ ਇੱਦਾਂ ਲੱਗਦਾ ਕਿ ਅਸੀਂ ਇਕੱਲੇ ਹੀ ਠੀਕ ਆ। ਸੋ ਇਕੱਲੇਪਨ ਨਾਲ ਕੀ ਹੁੰਦਾ ਕਿ ਉਹ ਬਿਲਕੁਲ ਹੀ ਨਵੀਂ ਮੈਮਰੀ ਖਤਮ ਹੀ ਹੋ ਜਾਂਦੀ ਹੈ, ਪੁਰਾਣੀਆਂ ਚੀਜ਼ਾਂ ਰਹਿ ਜਾਂਦੀਆਂ ਬਸ ਬ੍ਰੇਨ 'ਚ। ਇਹ ਜਿਹੜੇ ਬੈਨੀਫਿਟਸ ਨੇ ਰੀਤ ਜੀ, ਇਹਦਾ ਕਿਵੇਂ ਅਪਲਾਈ, ਤੁਸੀਂ ਅਪਲਾਈ ਕਰਨ 'ਚ ਵੀ ਹੈਲਪ ਕਰ ਦਿੰਦੇ ਹੋ, ਜਾਂ ਕਿਵੇਂ ਇਹਨੂੰ ਕਿਉਂਕਿ ਜੇ ਤੁਹਾਡੇ ਕੋਲ ਕੋਈ ਆ ਗਿਆ ਹੈ ਨਾ, ਉਹ ਆ ਕੇ ਕਹਿੰਦਾ ਜੀ ਮੇਰੇ ਫ੍ਰੀ ਹੀਅਰਿੰਗ ਟੈਸਟ ਕਰਵਾਉਣਾ ਚਾਹੁੰਦੇ ਆ, ਉਹ ਜਿਹੜੀ ਐਲੀਜੀਬਿਲਿਟੀ ਟੈਸਟ ਹੈ ਜਾਂ ਕੋਈ ਸਰਕਾਰ ਵੱਲੋਂ ਕੋਈ ਸਪੋਰਟ ਮਿਲਦੀ ਹੈ, ਕਿਵੇਂ ਵਰਕ ਕਰਦਾ ਜੀ? ਸੋ ਜਿਹੜਾ ਹੀਅਰਿੰਗ ਟੈਸਟ ਉਹਦੇ ਲਈ ਗਵਰਨਮੈਂਟ ਵੱਲੋਂ ਕਿਸੇ ਵੀ ਪ੍ਰੋਗਰਾਮ ਵੱਲੋਂ ਕੋਈ ਫੀਸ ਨਹੀਂ ਹੈਗੀ, ਉਹ ਬਿਲਕੁਲ ਅਸੀਂ ਫ੍ਰੀ ਕਰਦੇ ਹਾਂ, ਸਾਨੂੰ ਕਿਤੋਂ ਉਹਦੀ ਕੋਈ ਫੰਡਿੰਗ ਨਹੀਂ ਆਉਂਦੀ ਹੈਗੀ, ਅਸੀਂ ਫ੍ਰੀ ਸਰਵਿਸ ਦਿੰਦੇ ਹਾਂ। ਸੋ ਜਦੋਂ ਕਿਸੇ ਨੂੰ ਹੀਅਰਿੰਗ ਏਡਸ ਚਾਹੀਦੀਆਂ ਨੇ, ਉਹਦਾ ਪਹਿਲਾ ਕ੍ਰਾਈਟੇਰੀਆ ਹੈਗਾ ਕਿ ਇੱਕ ਪ੍ਰੋਫੈਸ਼ਨਲ ਹੈਲਪ ਦੇ ਨਾਲ ਉਹਦਾ ਹੀਅਰਿੰਗ ਟੈਸਟ ਹੋਣਾ ਚਾਹੀਦਾ, ਜਿਹਦੇ ਲਈ ਮੈਂ ਰਜਿਸਟਰਡ ਹਾਂ। ਸੋ ਪਹਿਲਾਂ ਆਪਾਂ ਟੈਸਟ ਕਰਦੇ ਹਾਂ, ਟੈਸਟ ਕਰਕੇ ਆਪਾਂ ਦੇਖਦੇ ਹਾਂ ਕਿ ਉਹਨਾਂ ਨੂੰ ਪਹਿਲਾਂ ਫੈਮਿਲੀ ਡਾਕਟਰ ਦੀ ਰეკਮੈਂਡੇਸ਼ਨ ਦੀ ਲੋੜ ਆ, ਜਾਂ ਫਿਰ ਉਹ ਸਿੱਧੀਆਂ ਮਸ਼ੀਨਾਂ ਵੀ ਲਵਾ ਸਕਦੇ ਆ। ਸੋ ਜੇ ਉਹਨਾਂ ਨੂੰ ਹੀਅਰਿੰਗ ਏਡਸ ਦੀ ਲੋੜ ਆ ਤਾਂ ਅਸੀਂ ਐਪਲੀਕੇਸ਼ਨ ਕਰਦੇ ਹਾਂ, ਪੂਰੀ ਇਨਫੋਰਮੇਸ਼ਨ ਫਿਲ ਕਰਦੇ ਹਾਂ, ਅਸੀਂ ਉਹਨਾਂ ਨੂੰ ਅਪਰੂਵਲ ਲੈ ਕੇ ਦਿੰਦੇ ਹਾਂ। ਫਿਰ ਜਦੋਂ ਅਪਰੂਵਲ ਆਉਂਦੀ ਆ, ਉਹ ਤੋਂ ਬਾਅਦ ਫਿਰ ਉਹ ਆਪਣੀਆਂ ਹੀਅਰਿੰਗ ਏਡਸ ਲੈ ਸਕਦੇ ਆ। ਐਂਡ ਇਹ ਨਹੀਂ ਹੈਗਾ ਕਿ ਅੱਜ ਤੁਸੀਂ ਹੀਅਰਿੰਗ ਏਡਸ ਲੈ ਗਏ ਤੇ ਉਹ ਤੋਂ ਬਾਅਦ ਅਸੀਂ ਮਤਲਬ ਤੁਹਾਨੂੰ ਇਦਾਂ ਹੀ ਛੱਡਤਾ, ਤੁਸੀਂ ਫੇਰ ਨਹੀਂ ਸਾਡੇ ਕੋਲੇ ਆ ਸਕਦੇ। ਸਾਡੇ ਪੋਸਟ ਫਾਲੋਅਪਸ ਹੁੰਦੇ ਆ, ਤੁਸੀਂ 2 ਵੀਕ ਦਾ ਫਾਲੋਅਪ ਕਰਨਾ ਹੁੰਦਾ, ਤੁਸੀਂ 4 ਵੀਕ ਦਾ ਫਾਲੋਅਪ ਕਰਨਾ। ਕਿਉਂਕਿ ਜਦੋਂ ਕਲਾਇੰਟ ਨੇ ਮੇਰੇ ਕੋਲੇ ਬਹਿ ਕੇ ਰੂਮ ਦੇ ਵਿੱਚ, ਕਲੀਨਿਕ ਦੇ ਵਿੱਚ ਹੀਅਰਿੰਗ ਏਡ ਲਵਾਉਣੀ ਆ, ਉਦੋਂ ਸਾਊਂਡ ਡਿਫਰੈਂਟ ਕਰਦੀ ਆ। ਜਦੋਂ ਤੁਸੀਂ ਰੀਅਲ ਲਾਈਫ ਐਵਰੀਡੇ ਇਨਵਾਇਰਨਮੈਂਟ ਆਪਣੇ ਘਰ 'ਚ ਬੱਚਿਆਂ ਦੇ ਅਰਾਊਂਡ, ਫੈਮਿਲੀ, ਰੈਸਟੋਰੈਂਟਸ 'ਚ ਜਾਂਦੇ ਹੋ, ਉਦੋਂ ਤੁਹਾਨੂੰ ਐਕਚੁਅਲ ਪਤਾ ਲੱਗਦਾ ਕਿ ਸਾਨੂੰ ਕਿਹੜੀ ਐਡਜਸਟਮੈਂਟ ਦੀ ਲੋੜ ਹੈ। ਸੋ ਉਹਦੇ ਲਈ ਮੋਰ ਦੈਨ ਵੈਲਕਮ ਹੋ, ਕਿਉਂਕਿ ਇਹ ਬਹੁਤ ਆਪਣੀ ਕਮਿਊਨਿਟੀ 'ਚ ਹੈਗਾ ਕਿ ਮਸ਼ੀਨਾਂ ਦਾ ਮਤਲਬ ਹੈ ਉਹ ਰੌਲਾ ਪਾਉਂਦੀਆਂ ਨੇ, ਉਹਦੇ ਨਾਲ ਹੋਰ ਘੱਟ ਸੁਣਨ ਲੱਗ ਜੂਗਾ, ਅਸੀਂ ਨਹੀਂ ਲਾਉਣੀਆਂ। ਸੋ ਇਹ ਸਾਰੇ ਟੈਬੂ ਨੇ, ਇਦਾਂ ਦੀ ਕੋਈ ਚੀਜ਼ ਨਹੀਂ। ਤੁਸੀਂ ਸਾਡੇ ਕੋਲੇ ਫਾਲੋਅਪਸ ਲਈ ਜਿੰਨੀ ਮਰਜ਼ੀ ਵਾਰ ਆ ਸਕਦੇ ਹੋ। ਬਿਲਕੁਲ ਜੀ। ਸੋ ਯੰਗ ਜਨਰੇਸ਼ਨ ਦੀ ਵੀ ਗੱਲ ਕਰਦੇ ਹਾਂ ਰੀਤ ਜੀ, ਕਿ ਜਿਹੜੀ ਯੰਗ ਜਨਰੇਸ਼ਨ ਹੈ, ਅਸੀਂ ਨਾ ਇਹ ਪਹਿਲਾਂ ਵੀ ਜਦੋਂ ਤੁਹਾਡਾ ਬੜਾ ਵਾਇਰਲ ਹੋ ਗਿਆ ਸੀ ਜੀ ਉਹ ਵੀਡੀਓ, ਹੈਡਫੋਨਸ ਜਿਹੜੇ ਨੇ ਇਹ ਕਿੰਨੇ ਕੁ ਹਾਨੀਕਾਰਕ ਨੇ, ਇੱਕ ਵਾਰ ਥੋੜੀ ਜਿਹੀ ਅਸੀਂ ਕਹਿੰਦੇ ਨਾ ਗਿਆਨ ਵੀ ਦਈਏ ਲੋਕਾਂ ਨੂੰ ਕਿ ਜ਼ਿਆਦਾਤਰ ਹੁਣ ਹੈਡਫੋਨਸ ਜਾਂ ਏਅਰਪੋਡਸ ਇਦਾਂ ਦੇ ਆਪਾਂ ਲਾ ਲੈਂਦੇ ਆ, ਤੇ ਮੈਂ ਦੇਖਿਆ ਕਈਆਂ ਨੂੰ ਤੇ ਸਾਰਾ ਦਿਨ ਉਹ ਲਾ ਕੇ ਰੱਖਦੇ ਨੇ, ਭਾਵੇਂ ਕਾਲ ਆਇਆ ਨਹੀਂ ਆਇਆ, ਫਿਰ ਗਾਣੇ ਗਾ ਲੈਂਦੇ ਨੇ, ਉਹ ਉਤਰਦਾ ਹੀ ਨਹੀਂ। ਸੋ ਇਹ ਇਵੈਂਚੁਅਲੀ ਖਰਾਬ ਕਰਦਾ ਕੰਨ ਜੀ।
100% ਕੋਈ ਵੀ ਚੀਜ਼ ਜਿਹੜੀ ਤੁਸੀਂ ਕੰਨ ਦੇ ਪਰਦੇ ਦੇ ਬਹੁਤ ਟਾਈਮ ਲਈ ਲੰਬੇ ਸਮੇਂ ਲਈ ਲਾ ਕੇ ਰੱਖਦੇ ਹੋ, ਜਿੱਦਾਂ ਈਅਰਪੋਡਸ ਨੇ, ਉਹ ਤੁਹਾਨੂੰ ਕੰਨਾਂ ਨੂੰ ਇਫੈਕਟ ਪਾ ਰਹੇ ਨੇ। ਸੋ ਤੁਸੀਂ ਦੇਖਿਆ ਹੋਣਾ ਕਿ ਅੱਜ ਕੱਲ੍ਹ ਜਿਹੜੇ ਜਨਰੇਸ਼ਨਸ ਆ, ਜਾਂ ਫਿਰ ਤੁਸੀਂ ਪੈਪਸ 'ਚ ਵੀ ਦੇਖਿਆ ਹੋਣਾ ਕਿ ਹੁਣ ਦੁਬਾਰਾ ਆਪਾਂ ਉਹ ਪੁਰਾਣੇ ਕਾਰਡ ਵਾਲੇ ਜਿਹੜੇ ਹੁੰਦੇ ਸੀ, ਤਾਰਾਂ ਵਾਲੇ ਹੈਡਫੋਨ ਆਪਾਂ ਲਾਉਣ ਲੱਗ ਪਏ। ਸੋ ਉਹਦਾ ਇੱਕ ਤਾਂ ਰੀਜ਼ਨ ਇਹ ਹੈਗਾ ਕਿ ਤੁਸੀਂ ਜਿਹੜੇ ਦੂਜੇ ਆਪਣੇ ਈਅਰਪੋਡਸ ਨੇ, ਉਹ ਤੁਹਾਨੂੰ ਕੋਈ ਹੈਸਲ ਨਹੀਂ ਹੈਗੀ, ਤੁਸੀਂ ਸਾਰਾ ਦਿਨ ਲਾ ਕੇ ਰੱਖ ਸਕਦੇ ਹੋ, ਬਹੁਤ ਕਨਵੀਨੀਅੰਟ ਆ ਤੁਹਾਡੇ ਲਈ। ਤੁਹਾਨੂੰ ਇੱਦਾਂ ਲੱਗਦਾ ਕਿ ਦੈਟਸ ਗੁੱਡ, ਪਰ ਉਹ ਤੁਹਾਡੇ ਕੰਨਾਂ ਨੂੰ ਡੈਮੇਜ ਕਰ ਰਹੇ। ਜਿਹੜੇ ਵਾਇਰ ਵਾਲੇ ਉਹ ਕਿਤੇ ਨਾ ਕਿਤੇ ਹੈਸਲ ਦਿੰਦੇ ਆ, ਬੰਦਾ ਇੱਕ ਟਾਈਮ ਤੇ ਉਹਨੂੰ ਉਤਾਰ ਵੀ ਦਿੰਦਾ, ਬੰਦੇ ਨੂੰ ਲੱਗਦਾ ਕਿ ਓਕੇ ਆਪਾਂ ਫੋਨ ਤੇ ਗੱਲ ਕਰ ਲੈਂਦੇ ਹਾਂ, ਆਪਾਂ ਸਪੀਕਰ ਤੇ ਗੱਲ ਕਰ ਲੈਂਦੇ ਹਾਂ, ਜਾਂ 2 ਘੰਟੇ ਆਪਾਂ ਗਾਣੇ ਨਹੀਂ ਸੁਣਦੇ ਹੈਗੇ, ਰਾਈਟ। ਸੋ ਇਸ ਲਈ people are coming back to those corded one, and ਉਹ ਬਹੁਤ ਗੁੱਡ ਵੀ ਹੈ ਕਿਉਂਕਿ ਉਹ ਡਾਇਰੈਕਟਲੀ ਬਹੁਤ ਨੇੜੇ ਤੁਹਾਡੇ ਕੰਨ ਦੇ ਪਰਦੇ ਦੇ ਨਹੀਂ ਜਾਂਦੇ। ਜਿਹੜੇ ਆਪਣੇ ਵਾਇਰਲੈਸ ਨੇ ਉਹ ਕੰਨ ਦੇ ਪਰਦੇ ਦੇ ਬਹੁਤ ਨੇੜੇ ਜਾਂਦੇ ਆ। ਅੱਛਾ, ਵਾਇਰ ਤੇ ਵਾਇਰਲੈਸ ਦੇ ਵਿੱਚ ਵੀ ਫਰਕ ਹੈਗਾ। ਇਸ ਲਈ ਤੁਸੀਂ ਹੁਣ ਦੇਖੋਗੇ ਕਿ ਸਾਰੇ ਲੋਕੀ ਬੈਕ ਟੂ ਕਾਰਡਡ ਵਾਲੇ ਜਿਹੜੇ ਵਾਇਰ ਵਾਲੇ ਹੈਗੇ ਉਹਦੇ ਵੱਲ ਜਾ ਰਹੇ ਆ। ਤੇ ਪਲੱਸ ਪਹਿਲਾਂ ਵੀ ਮੈਂ ਬਹੁਤ ਵਾਰੀ ਦੱਸਿਆ ਕਿ ਇਹਦਾ 60-60 ਰੂਲ ਹੈ। ਤੁਸੀਂ 60% ਵੋਲਿਊਮ ਤੇ 60 ਮਿੰਟਸ ਲਈ ਕੋਈ ਵੀ ਚੀਜ਼ ਆਪਣੇ ਫੋਨ ਤੇ ਸੁਣ ਸਕਦੇ ਆ, ਦੇਖ ਸਕਦੇ, ਉਹਦੇ ਤੋਂ ਜ਼ਿਆਦਾ ਹਾਨੀਕਾਰਕ ਨਹੀਂ ਹੈ। ਸੋ ਇਹ ਮੈਨੂੰ ਲੱਗਦਾ ਕਿ ਜਿਹੜੇ ਯੰਗ ਯੂਜ਼ਰਸ ਨੇ, ਜੋ ਜਿਮ ਜਾਂਦੇ ਨੇ ਜਾਂ ਸਾਈਕਲਿੰਗ ਕਰਦੇ ਨੇ, ਜੋ ਵੀ, ਕਿਉਂਕਿ ਸਮਰ ਟਾਈਮ ਹੈ, ਹੁਣ ਇੰਨਾ ਸੋਹਣਾ ਤੁਸੀਂ ਦੇਖੋ ਵੈਦਰ, ਇੱਥੇ ਵੀ ਸਾਨੂੰ ਬੁਲਾਇਆ, ਤੇ ਇਹਦੇ ਵਿੱਚ ਹੈੱਡਫੋਨਸ ਦੀ ਵਰਤੋਂ ਘੱਟ ਕਰਿਆ ਕਰੋ ਜੀ, ਕਿਉਂਕਿ ਇਹ ਤੁਹਾਨੂੰ ਲੌਂਗ ਟਰਮ ਜਿਹੜੇ ਨੇ ਤੁਹਾਡੀ ਏਅਰ ਦੀ ਹੈਲਥ ਦੇ ਲਈ ਬਿਲਕੁਲ ਖਰਾਬ ਹੈ ਜੀ। ਸੋ ਇਸ ਦੇ ਨਾਲ ਯੰਗ ਜਨਰੇਸ਼ਨ ਜਦੋਂ ਤੁਹਾਡੇ ਕੋਲ ਪਹੁੰਚਦੀ ਹੈ, ਜਦੋਂ ਯੂਥ ਜਾਂ ਯੰਗ ਜਾਂ 35 40 50 ਸਾਲ ਤੱਕ ਜਿਹੜੇ ਲੋਕ ਨੇ ਉਹ ਸ਼ਿਕਾਇਤਾਂ ਲੈ ਕੇ ਪਹੁੰਚਦੇ ਨੇ, ਤੇ ਉਹਨਾਂ ਦਾ ਤੁਸੀਂ ਇੱਕ ਕਾਮਨ ਸਿੰਪਟਮ ਕੀ ਦੇਖਦੇ ਹੋ, ਕਿਉਂ ਉਹਨਾਂ ਦੇ ਜਿਹੜੇ ਕੰਨ ਨੇ ਉਹ ਉਹਦੇ ਵਿੱਚ ਦਿੱਕਤ ਆ ਰਹੀ ਹੈ? ਸੋ ਜੇ ਆਪਾਂ 18 to 45 ਦੇ ਵਿੱਚ ਦੇਖੀਏ, ਟੈਨਾਈਟਸ, ਚਾਹੇ ਵਿੰਟਰ ਹੋਵੇ ਚਾਹੇ ਸਮਰ ਹੋਵੇ, ਟੈਨਾਈਟਸ ਹਮੇਸ਼ਾ ਹਰੇਕ ਬੰਦੇ ਦੀ ਕੰਪਲੇਂਟ ਇਹ ਹੁੰਦੀ ਆ ਕਿ ਉਹਨਾਂ ਦੇ ਕੰਨਾਂ 'ਚ ਉਹਨਾਂ ਨੂੰ ਸਾਊਂਡਸ ਆ ਰਹੀਆਂ। ਸੋ ਲੇਟਲੀ ਜਿੰਨੇ ਵੀ ਮੈਂ ਪੇਸ਼ੈਂਟ ਦੇਖ ਰਹੀ ਹਾਂ, ਕਿਉਂਕਿ ਵੈਦਰ ਚੇਂਜ ਹੋ ਰਿਹਾ, ਐਲਰਜੀਜ਼, ਇਨਫੈਕਸ਼ਨਸ ਦੇ ਚਾਂਸਸ ਵੱਧ ਰਹੇ ਨੇ, ਰਾਈਟ। ਕਦੇ ਵੈਦਰ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਸੋ ਇਨਫੈਕਸ਼ਨਸ, ਡਰਾਈਨੈਸ, ਇਚੀਨੈਸ, ਉਹਦੇ ਨਾਲ ਕੀ ਹੈ ਕਿ ਬੰਦਾ ਆਪਾਂ ਧਿਆਨ ਨਹੀਂ ਦਿੰਦੇ, ਆਪਾਂ ਇਗਨੋਰੈਂਸ, ਡੀਹਾਈਡਰੇਟ ਬਹੁਤ ਜ਼ਿਆਦਾ, ਆਪਾਂ ਕੰਨ ਬਹੁਤ ਜ਼ਿਆਦਾ ਡਰਾਈ ਹੋ ਰਹੇ ਆ, ਤਾਂ ਸਾਊਂਡਸ ਪ੍ਰੋਡਿਊਸ ਹੋ ਰਹੀਆਂ ਨੇ, ਰਾਈਟ। ਬਾਕੀ ਜਿੱਦਾਂ ਕੋਈ ਕੰਸਟਰਕਸ਼ਨ ਵਰਕਰਸ ਨੇ, ਵੇਅਰ ਹਾਊਸ ਵਰਕਰਸ ਨੇ, ਲਾਊਡ ਮਿਊਜ਼ਿਕ ਦੇ ਅਰਾਊਂਡ ਕੰਮ ਕਰਦੇ ਆ, ਹਨਾ, ਤਾਂ ਉਹਨਾਂ ਦੇ ਟੈਨਾਈਟਸ ਸਭ ਤੋਂ ਪਹਿਲਾਂ ਹੁੰਦਾ। ਸੋ ਮੇਰਾ ਹਮੇਸ਼ਾ ਇਹੀ ਹੁੰਦਾ ਕਿ ਟੈਨਾਈਟਸ ਨੂੰ ਇਗਨੋਰ ਨਾ ਕਰੋ, ਉਹਦਾ ਟ੍ਰੀਟਮੈਂਟ ਕਰੋ। ਜੇ ਤੁਸੀਂ ਇੰਡਸਟਰੀਅਲ ਵਰਕਰ ਹੋ, ਕੰਸਟਰਕਸ਼ਨ ਵਰਕਰ ਹੋ, ਤਾਂ ਹਮੇਸ਼ਾ ਜਿਹੜੇ ਕਸਟਮ ਪ੍ਰੋਟੈਕਸ਼ਨ ਮੋਲਡ ਨੇ ਉਹ ਬਣਾਓ ਤੁਸੀਂ, ਉਹ ਲਗਾ ਕੇ ਹੀ ਤੁਸੀਂ ਆਲਵੇਜ਼ ਕੰਮ ਕਰੋ। ਉਹ ਵੀ ਤੁਸੀਂ ਬਣਾਉਣ ਦੇ ਵਿੱਚ ਹੈਲਪ ਕਰਦੇ ਹੋ? ਬਣਾਉਂਦੇ ਆ, ਹਾਂਜੀ। ਅੱਛਾ, ਉਹਦਾ ਕੀ ਪ੍ਰੋਸੀਜਰ ਹੁੰਦਾ ਜੀ? ਸੋ ਉਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਜੇ ਆਪਣੀ ਇੰਸ਼ੋਰੈਂਸ ਕੰਪਨੀ ਤੋਂ ਕਵਰ ਕਰਾਉਣੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਆ, ਹਾਂਜੀ, ਉਹ ਕਿੰਨਾ ਕਵਰ ਕਰਦੇ ਆ, ਐਂਡ ਉਹਦੀ ਮੈਜ਼ਰਮੈਂਟਸ ਹੁੰਦੀਆਂ, ਬਕਾਇਦਾ ਆਪਾਂ ਮੈਜ਼ਰਮੈਂਟ ਲੈ ਕੇ ਬਣਨੇ ਭੇਜਦੇ ਆ, ਤਾਂ ਫਿਰ ਉਹ ਤੁਸੀਂ ਲਗਾ ਸਕਦੇ ਆ। ਠੀਕ ਹੈ। ਸੋ ਮੈਂ ਇਹੀ ਕਹੂੰਗਾ ਕਿ ਜਿਵੇਂ ਚਸ਼ਮੇ ਬੜੇ ਕਾਮਨ ਨੇ ਜੀ, ਸੋ ਉੱਦਾਂ ਹੀ ਜਿਹੜੇ ਜੇ ਤੁਹਾਨੂੰ ਲਗਾਉਣੀ ਵੀ ਪੈ ਜਾਵੇ ਉਹ ਜਿਹੜੇ ਏਅਰਬਡਸ ਹੁੰਦੇ ਨੇ, ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਏਡੀ ਕੋਈ ਦਿੱਕਤ ਵਾਲੀ ਗੱਲ ਹੈ ਜੇ ਯੰਗ ਜਨਰੇਸ਼ਨ ਵੀ ਜੇ ਸੁਣ ਰਹੀ ਹੈ, ਪਰ ਉੱਥੇ ਤੱਕ ਇਗਨੋਰੈਂਸ ਦੇ ਕਾਰਨ ਨਾ ਪਹੁੰਚੋ ਜੀ। ਜੇ ਕੋਈ ਕੰਡੀਸ਼ਨ ਹੈ ਚਲੋ ਅਲੱਗ ਗੱਲ ਹੈ, ਪਰ ਪੰਜਾਬੀ ਬੋਲਣ ਵਾਲੇ ਰੀਜ ਜਿਹੜੇ ਨੇ ਇਹ ਸਾਡੇ ਟਾਊਨ ਦੇ ਵਿੱਚ ਨੇ, ਕੈਲਗਰੀ ਸ਼ਹਿਰ ਦੇ ਵਿੱਚ ਨੇ, ਉਹ ਪੂਰੀ ਕੈਲਗਰੀ, ਟਰਾਈ ਸਿਟੀ ਜਾਂ ਐਲਬਰਟਾ ਦੇ ਵਿੱਚ ਮੈਂ ਕਹਾਂਗਾ, ਜਿੱਥੇ ਵੀ ਤੁਸੀਂ ਸਾਡਾ ਪ੍ਰੋਗਰਾਮ ਸੁਣ ਰਹੇ ਹੋ, ਭਾਵੇਂ ਐਡਮਿੰਟਨ ਸ਼ਹਿਰ, ਰੈੱਡ ਡੀਅਰ, ਲੈਥਬ੍ਰਿਜ, ਕੈਲਗਰੀ, ਆਫ ਕੋਰਸ ਏਡਰੀ, ਚੈਸਟਮੇਅਰ, ਤੇ ਤੁਸੀਂ ਜਿਹੜੇ ਗਿਵਨ ਨੰਬਰਸ ਨੇ ਉੱਥੇ ਕਾਲ ਕਰੋ, ਆਪਣੀ ਅਪਾਇੰਟਮੈਂਟ ਬੁੱਕ ਕਰਵਾਓ। ਇਹਨਾਂ ਦੀ ਜਿਹੜੀ ਵੈਨ ਹੈ ਉਹ ਵੀ ਵਨ ਆਫ ਅ ਕਾਈਂਡ ਜਿਹੜੀ ਇੱਕ ਕਲੀਨਿਕ ਹੈ, ਮੋਬਾਈਲ ਕਲੀਨਿਕ ਜਿਹਨੂੰ ਆਪਾਂ ਕਹਿੰਦੇ ਆ, ਇਹ ਤੁਹਾਡੇ ਤੱਕ ਆ ਸਕਦੇ ਨੇ। ਉਹਦੇ ਲਈ ਕੀ ਕੰਡੀਸ਼ਨਸ ਨੇ, ਕਿਵੇਂ ਤੁਹਾਡੇ ਤੱਕ ਪਹੁੰਚਿਆ ਜਾ ਸਕਦਾ ਹੈ, ਐਡਮਿੰਟਨ ਦੇ ਵਿੱਚ ਵੀ ਇਹਨਾਂ ਦੀ ਸਰਵਿਸਿਜ਼ ਨੇ, ਸੋ ਉੱਥੇ ਵੀ ਤੁਸੀਂ ਆਪਣੀ ਜਿਹੜੀ ਅਪਾਇੰਟਮੈਂਟ ਹੈ ਉਹ ਬੁੱਕ ਕਰਵਾ ਸਕਦੇ ਹੋ। ਸੋ ਇਹ ਸਹੀ ਹੈ ਜੀ, ਐਡਮਿੰਟਨ ਵਗੈਰਾ ਹਰ ਪਾਸੇ ਜਾ ਸਕਦੀਆਂ ਜੀ? ਯਾ ਕੈਲਗਰੀ ਐਂਡ ਏਰੀਆਜ਼ ਆਪਾਂ ਸਾਰੇ ਕਿਤੇ ਮੋਬਾਈਲ ਹੀਅਰਿੰਗ ਕਲੀਨਿਕ ਦੀਆਂ ਸਰਵਿਸਿਜ਼ ਪ੍ਰੋਵਾਈਡ ਕਰ ਰਹੇ ਹਾਂ। ਸੋ ਕਿਸੇ ਨੂੰ ਵੀ ਮੋਬਿਲਿਟੀ ਕੰਸਰਨਸ ਆਪਾਂ ਘਰੇ ਜਾ ਕੇ ਉਹਨਾਂ ਦਾ ਹੀਅਰਿੰਗ ਟੈਸਟ ਕਰ ਸਕਦੇ ਹਾਂ, ਹੀਅਰਿੰਗ ਏਡ ਫਿਟਿੰਗਸ ਕਰ ਸਕਦੇ ਹਾਂ। ਬਾਕੀ ਇਹਦੇ ਨਾਲ ਨਾਲ ਅਸੀਂ ਇੰਡਸਟਰੀਅਲ ਵਰਕਰਸ ਦਾ ਜਿਹੜਾ ਔਨ ਸਾਈਟ ਹੀਅਰਿੰਗ ਟੈਸਟ ਆ ਉਹ ਵੀ ਅਸੀਂ ਕਰਦੇ ਹਾਂ। ਕੋਈ ਜਿੱਦਾਂ ਫੈਕਟਰੀਜ਼ ਨੇ, ਚੀਜ਼ ਫੈਕਟਰੀ, ਮੀਟ ਫੈਕਟਰੀਜ਼, ਰਾਈਟ, ਜਾਂ ਇੰਡਸਟਰੀਅਲ ਵਰਕਰਸ ਨੇ, ਵੇਅਰ ਹਾਊਸ ਕੰਸਟਰਕਸ਼ਨਸ ਵਾਲਿਆਂ ਦੀ ਟੀਮਸ ਹੈਗੀਆਂ ਨੇ। ਸੋ ਉਹਨਾਂ ਨੂੰ, ਕਿਉਂਕਿ ਉਹਨਾਂ ਦੇ EMPLOYEES ਬਹੁਤ ਜ਼ਿਆਦਾ ਹੁੰਦੇ ਆ, ਸੋ 1 by 1 ਕਲੀਨਿਕ 'ਚ ਕਈ ਵਾਰੀ ਆਉਣਾ ਉਹਨਾਂ ਨੂੰ ਡਿਫਿਕਲਟ ਲੱਗਦਾ, ਸੋ ਅਸੀਂ ਔਨ ਸਾਈਟ ਜਾ ਕੇ ਵੀ ਉੱਥੇ ਹੀਅਰਿੰਗ ਟੈਸਟ ਕਰਦੇ ਹਾਂ, ਤੇ ਉਹਦੇ ਲਈ ਵੀ ਮੈਂ ਰਜਿਸਟਰਡ ਹੈਗੀ ਹਾਂ, ਸੋ ਅਸੀਂ ਉਹ ਵੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ ਜੀ। ਅੱਛਾ, ਇੱਕ ਨਾ ਬੜੀ ਮਿਸਕਨਸੈਪਸ਼ਨ ਹੈ ਔਰ ਇੱਕ ਬੜਾ ਬੇਸਿਕ ਜਿਹਾ ਸਵਾਲ ਹੈ ਜੋ ਸਾਨੂੰ ਬਾਰ-ਬਾਰ ਆਉਂਦਾ, ਕਹਿੰਦੇ ਨੇ ਕਿ ਜੇ ਹੀਅਰਿੰਗ ਟੈਸਟ ਕਰਵਾ ਲਿਆ ਜਾਵੇ, ਚੰਗੇ ਭਲੇ ਕੰਨ ਹੋਣ ਜੋ ਲੱਗਦਾ ਉਹਨਾਂ ਨੂੰ, ਤੇ ਇਹ ਤਾਂ ਨਹੀਂ ਹੋ ਜਾਏਗਾ ਕਿ ਉਹ ਕੁਛ ਡਿਫੈਕਟ ਉਹਦੇ ਵਿੱਚ ਆ ਜਾਣਾ। ਇਹ ਨਾ ਬੜੇ ਲੋਕ ਸਾਨੂੰ ਪੁੱਛਦੇ ਨੇ ਕਿ ਚੰਗੇ ਭਲੇ ਆ ਜੀ, ਐਵੇਂ ਜੇ ਥੋੜਾ ਬਹੁਤ ਚਲੋ ਹਜੇ ਸੁਣਨ ਨੂੰ ਅਸੀਂ ਨਹੀਂ ਹਜੇ ਹੋ ਰਿਹਾ, ਰਿਸਪੌਂਡ ਕਰ ਰਿਹਾ, ਪਰ ਜੇ ਕਰਾਵਾਂਗੇ ਹੋਰ ਨਾ ਖਰਾਬ ਹੋ ਜਾਵੇ, ਸੋ ਪਲੀਜ਼ ਕਲੀਅਰ ਕਰ ਦਿਓ।
ਸੋ ਇਹਦੇ ਵਿੱਚ ਇਹੀ ਹੈ ਕਿ ਜੇ ਤੁਸੀਂ ਪਹਿਲਾਂ ਹੀ ਤੁਹਾਨੂੰ ਕੋਈ ਚੀਜ਼ ਦਾ ਸਿੰਪਟਮਸ ਪਹਿਲਾਂ ਹੀ ਪਤਾ ਲੱਗ ਜਾਂਦੇ ਤਾਂ ਆਫ ਕੋਰਸ ਉਹਦਾ ਟ੍ਰੀਟਮੈਂਟ ਬਹੁਤ ਈਜ਼ੀ ਹੋ ਜਾਂਦਾ, ਰਾਈਟ। ਹੁਣ ਜਦੋਂ ਕਲਾਇੰਟਸ ਆਉਂਦੇ ਆ ਸਵੀਅਰ ਹੀਅਰਿੰਗ ਲਾਸ ਹੋ ਜਾਂਦਾ ਐਂਡ ਦੈਨ ਫੈਮਲੀਜ਼ ਐਂਡ ਕਲਾਇੰਟਸ ਆਰ ਲੁਕਿੰਗ ਫॉर ਕਿ ਬਹੁਤ ਛੋਟੀਆਂ ਹੀਅਰਿੰਗ ਏਡਸ ਹੋਣ ਤੇ ਅਸੀਂ ਲਾਈਏ ਤੇ ਇੱਕਦਮ ਨੈਚੁਰਲ ਹੀਅਰਿੰਗ ਹੋ ਜਾਏ, ਉਹ ਸਾਡੇ ਲਈ ਵੀ ਪੋਸੀਬਲ ਨਹੀਂ ਹੈਗਾ। ਉਹ ਟ੍ਰੀਟਮੈਂਟ ਦੀ ਹੱਦ ਨਾਟ ਰਾਈਟ ਵੇ ਤੇ ਉਹ ਟ੍ਰੀਟਮੈਂਟ ਦੀ ਹੱਦ ਆਪਾਂ ਆਲਰੇਡੀ ਪਾਰ ਕਰ ਚੁੱਕੇ ਹਾਂ, ਰਾਈਟ। ਸੋ ਤੁਸੀਂ ਜਦੋਂ ਆਪਣੇ ਸਿੰਪਟਮ ਸਟਾਰਟ ਹੋਇਆ ਹਰ ਸਾਲ 55 ਤੋਂ ਅਬਵ ਹਰ ਸਾਲ ਤੁਹਾਨੂੰ ਆਪਣਾ ਹੀਅਰਿੰਗ ਟੈਸਟ ਕਰਾਉਣਾ ਚਾਹੀਦਾ। ਅੱਛਾ, ਜੇ ਤੁਹਾਨੂੰ ਲੱਗਦਾ ਕਿ ਕੋਈ ਪ੍ਰੋਬਲਮ ਆ ਵੀ ਰਹੀ ਹੈ, ਕਲੈਰਿਟੀ ਮਿਸਿੰਗ ਹੋ ਰਹੀ ਹੈ, ਆਪਾਂ 5-6 ਬੰਦੇ ਗੱਲ ਕਰ ਰਹੇ ਹਾਂ, ਗੱਲ ਦੀ ਸਮਝ ਘੱਟ ਆਉਂਦੀ ਹੈ, ਕਈ ਵਾਰੀ ਗੱਲ ਮਿਸ ਹੋ ਜਾਂਦੀ ਆ, ਤਾਂ ਤੁਹਾਡੇ ਅਰਲੀ ਸਾਈਨਸ ਨੇ। ਤੁਹਾਨੂੰ ਟੀਵੀ ਦੀ ਆਵਾਜ਼ ਬਾਕੀਆਂ ਦੇ ਕੰਪੈਰੀਟਿਵਲੀ ਜ਼ਿਆਦਾ ਚਾਹੀਦੀ ਆ, ਤੁਹਾਨੂੰ ਹਮੇਸ਼ਾ ਪੁੱਛਣਾ ਪੈਂਦਾ ਤੁਸੀਂ ਕੀ ਕਿਹਾ ਜਾਂ ਇਹਨਾਂ ਨੇ ਕੀ ਕਿਹਾ ਹੋਣਾ, ਰਾਈਟ। ਸੋ ਇਹ ਤੁਹਾਡੇ ਅਰਲੀ ਸਾਈਨਸ ਨੇ। ਤੁਹਾਨੂੰ ਜਿੱਦਾਂ ਆਪਾਂ ਆਪਣੇ ਬਾਕੀ ਬਲੱਡ ਵਰਕ ਕਰਾਉਂਦੇ ਹਾਂ ਉੱਦਾਂ ਹੀ ਕੰਨਾਂ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬ੍ਰੇਨ ਨਾਲ ਕਨੈਕਟਡ ਨੇ। ਸੋ ਤੁਸੀਂ ਇਹਨੂੰ ਛੱਡਦੇ ਅਨਟ੍ਰੀਟਡ ਛੱਡਦੇ ਉਹ ਆਪਾਂ ਉੱਥੇ ਤੱਕ ਲੀਡ ਕਰ ਦਿੰਦੇ ਆ। ਤੇ ਦੂਜੀ ਗੱਲ ਜਿਹੜੀ ਤੁਸੀਂ ਪੁੱਛੀ ਸੀਗੀ ਕਿ ਉਹਨਾਂ ਨੂੰ ਲੱਗਦਾ ਹੈ ਕਿ ਹੋਰ ਸੁਣਨਾ ਘੱਟ ਜਾਊਗਾ, ਇਹ ਬਹੁਤ ਜ਼ਿਆਦਾ ਹੈ ਕਿ ਅਸੀਂ ਹਜੇ ਤਾਂ ਸੁਣਦਾ ਜਿੰਨਾ ਕੁ ਸੁਣਦਾ ਠੀਕ ਹੈ, ਮਸ਼ੀਨਾਂ ਲਾ ਲੀਆਂ ਤਾਂ ਅਸੀਂ ਇਹਦੇ ਤੇ ਡਿਪੈਂਡੈਂਟ ਹੋ ਜਾਾਂਗੇ ਐਂਡ ਸਾਨੂੰ ਹੋਰ ਸੁਣਨਾ ਘੱਟ ਜਾਊਗਾ। ਸੋ ਉਹਦੇ ਤੇ ਡਿਪੈਂਡੈਂਟ ਨਹੀਂ ਹੁੰਦੇ, ਸਾਡਾ ਬ੍ਰੇਨ ਕਾਮ ਹੋ ਜਾਂਦਾ, ਬ੍ਰੇਨ ਸੌਖੇ ਤਰੀਕੇ ਨਾਲ ਪ੍ਰੋਸੈਸ ਕਰਨ ਲੱਗ ਜਾਂਦਾ। ਆਪਾਂ ਨੂੰ 5-7 ਸਾਲਾਂ ਦੇ ਹੀਅਰਿੰਗ ਲਾਸ 'ਚ ਆਦਤ ਪਈ ਹੁੰਦੀ ਹੈ ਕਿ ਥੋੜਾ ਜਿਹਾ ਪ੍ਰੈਸ਼ਰਾਈਜ਼ ਆਪਣੇ ਬ੍ਰੇਨ ਨੂੰ ਕਰਕੇ ਸੁਣਨ ਦੀ ਆਦਤ ਪਈ ਹੁੰਦੀ ਹੈ। ਜਦੋਂ ਆਪਾਂ ਹੀਅਰਿੰਗ ਏਡਸ ਲਾ ਕੇ ਸੁਣਦੇ ਆ ਆਪਣਾ ਬ੍ਰੇਨ ਬਹੁਤ ਸੌਖਾ ਇੰਟਰਪ੍ਰੀਟ ਕਰਦਾ ਚੀਜ਼ਾਂ, ਤਾਂ ਆਪਾਂ ਨੂੰ ਲੱਗਦਾ ਕਿ ਜੇ ਬਿਨਾਂ ਮਸ਼ੀਨ ਲਾਏ ਸੁਣਦੇ ਆ ਉਹ ਸਾਨੂੰ ਸੁਣਿਆ ਨਹੀਂ, ਉਹ ਸਾਨੂੰ ਮਸ਼ੀਨ ਹੀ ਲਾਉਣੀ ਪੈਣੀ ਆ। ਤਾਂ ਫਿਰ ਉਹ ਟੈਬੂ ਬਣ ਗਿਆ ਕਿ ਮਸ਼ੀਨ ਲਾ ਲਈ ਤਾਂ ਲਾ ਕੇ ਰੱਖਣੀ ਪੈਣੀ ਆ ਸਾਰੀ ਉਮਰ। ਪਰ ਇਦਾਂ ਦਾ ਕੁਛ ਨਹੀਂ, ਆਫ ਕੋਰਸ ਇਟਸ ਅ ਹੈਲਥ ਮੈਡੀਕਲ ਰਿਲੇਟਡ ਥਿੰਗਸ। ਜਿਹੜੀਆਂ ਚੀਜ਼ਾਂ ਬਣਾਈਆਂ ਗਈਆਂ ਉਹ ਵੀ ਪਾਸ ਹੋ ਕੇ ਮੈਡੀਕਲ ਗ੍ਰੇਡਸ ਦੇ ਨਾਲ ਹੀ ਬਣਾਈਆਂ ਗਈਆਂ, ਕੋਈ ਇਦਾਂ ਨਹੀਂ ਆਪਾਂ ਕਿਸੇ ਨੂੰ ਚੀਜ਼ ਦੇ ਸਕਦੇ। ਸੋ ਮਸ਼ੀਨਾਂ ਦੀ ਗੱਲ ਹਜੇ ਫਿਰ ਵੀ ਦੂਰ ਰਹਿ ਜਾਂਦੀ ਹੈ, ਬਟ ਜਿਹੜਾ ਟ੍ਰੀਟਮੈਂਟ ਉਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੇ ਹੀਅਰਿੰਗ ਟੈਸਟ ਆ ਜਿਹੜਾ ਉਹ ਕਰਾਓ ਤਾਂ ਕਿ ਆਪਾਂ ਨੂੰ ਪਤਾ ਲੱਗਦਾ ਰਹੇ। ਬਿਲਕੁਲ, ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਟੈਸਟ ਨਾ ਕਰਵਾਉਣਾ ਜਾਂ ਜੇ ਜ਼ਿਆਦਾ ਸੁਣਦਾ ਇਹਦੇ ਨਾਲ ਮੈਂਟਲ ਹੈਲਥ ਤੇ ਵੀ ਬਹੁਤ ਵੱਡਾ ਅਸਰ ਪੈਂਦਾ ਹੈ। ਮੈਂ ਦੱਸਾਂ ਕਿਵੇਂ ਜਿਨ੍ਹਾਂ ਨੂੰ ਨਹੀਂ ਸੁਣਦਾ ਉਹਨਾਂ ਦੀ ਨਹੀਂ, ਜਿਹੜੇ ਦੂਜੇ ਨੇ ਨਾ ਉਹਨਾਂ ਦੀ ਮੈਂਟਲ ਹੈਲਥ ਤੇ ਬਹੁਤ ਪੈਂਦਾ ਹੈ, ਕਿਉਂਕਿ ਉਹ ਬਾਰ-ਬਾਰ ਜਾ ਕੇ ਉਹਨਾਂ ਨੂੰ ਪੁੱਛਣਾ ਪੈਂਦਾ ਹੈ ਔਰ ਕਈ ਵਾਰ ਇਰੀਟੇਸ਼ਨ ਜਿਹੜੀ ਹੈ ਬਹੁਤ ਵੱਧ ਜਾਂਦੀ ਹੈ। ਮੈਂ ਕਈ ਕਪਲਸ ਕਈ ਵਾਰ ਸਾਨੂੰ ਕਾਲ ਕਰਦੇ ਨੇ ਨਾ ਤੇ ਉਹ ਆਲਰੇਡੀ ਬੜੇ ਇਰੀਟੇਟਡ ਹੁੰਦੇ ਨੇ, ਇਹ ਤਾਂ ਸੁਣਦੇ ਹੀ ਨਹੀਂ, ਇਹ ਤਾਂ ਮੇਰੀ ਉਹ ਕਰਦੇ ਨੇ ਪਤਾ ਨਹੀਂ, ਫਿਰ ਜਾਂਦੇ ਵੀ ਨਹੀਂ, ਹੈ ਨਾ। ਸੋ ਇਹ ਵੀ ਤੁਸੀਂ ਦੱਸੋ ਕਿ ਇਹ ਫੈਮਿਲੀ ਦੇ ਉੱਪਰ ਕਈ ਵਾਰ ਇਦਾਂ ਦਾ ਅਸੀਂ ਚਲੋ ਕਹਿੰਦੇ ਆ ਜੋਕਿੰਗਲੀ ਕਹਿ ਰਹੇ ਹਾਂ, ਬਟ ਇਹ ਸੀਰੀਅਸ ਇਸ਼ੂ ਹੈ ਕਿ ਇਹ ਫੈਮਲੀਜ਼ ਦੇ ਉੱਪਰ ਕਿੰਨਾ ਕੁ ਅਸਰ ਪੈ ਜਾਂਦਾ ਜੇ ਇਹਦਾ ਇਲਾਜ ਨਾ ਕਰਵਾਇਆ ਜਾਵੇ। ਆਫ ਕੋਰਸ ਕਿਉਂਕਿ ਦੂਜਾ ਬੰਦਾ ਫਰਸਟ੍ਰੇਟ ਹੋ ਜਾਂਦਾ, ਫੈਮਿਲੀ ਦੇ ਵਿੱਚ ਗੈਪ ਆਉਣ ਲੱਗ ਜਾਂਦਾ, ਰਾਈਟ। ਕਿਉਂਕਿ ਹੁਣ ਜਦੋਂ ਤੁਸੀਂ ਇੱਕੋ ਚੀਜ਼ ਬਾਰ-ਬਾਰ ਰਿਪੀਟ ਕਰਨੀ ਆ ਦੂਜੇ ਬੰਦਾ ਫਰਸਟ੍ਰੇਟ ਹੋ ਜਾਂਦਾ। ਸੋ ਇਹਦੇ ਵਿੱਚ ਹੁਣ ਪਹਿਲਾਂ ਮੰਨ ਲਓ ਚਲੋ ਇਸ ਚੀਜ਼ ਦੀ ਜੇ ਇੰਨੀ ਅਵੇਅਰਨੈਸ ਨਹੀਂ ਸੀ, ਹੁਣ ਆਪਾਂ ਬੀਇੰਗ ਆ ਪੰਜਾਬੀ ਸੇਮ ਕਮਿਊਨਿਟੀ 'ਚ ਹੋਣ ਲਈ ਸਾਡਾ ਇਹੀ ਮਕਸਦ ਹੈ ਕਿ ਆਪਾਂ ਆਪਣਾ ਮੈਸੇਜ ਦੇ ਸਕੀਏ ਵੱਧ ਤੋਂ ਵੱਧ, ਹੁਣ ਫੈਮਲੀਜ਼ ਵੀ ਐਜੂਕੇਟ ਹੋ ਸਕਣ ਕਿ ਜੇ ਤੁਹਾਨੂੰ ਥੋੜਾ ਬਹੁਤਾ ਲੱਗਦਾ ਹੈ ਕਿ ਤੁਹਾਡੇ ਸੀਨੀਅਰਸ ਜਾਂ ਕੋਈ ਵੀ ਘਰ 'ਚੋਂ ਜਿਹਨੂੰ ਵੀ ਤੁਹਾਨੂੰ ਲੱਗਦਾ ਕਿ ਪ੍ਰੋਬਲਮ ਆ ਉਹਨਾਂ ਨੂੰ ਕੰਨਾਂ ਦੇ ਟੈਸਟ ਲਈ ਭੇਜੋ ਰਾਈਟ ਅਵੇ, ਰਾਈਟ। ਇੰਨਾ ਟਾਈਮ ਵੇਟ ਕਰਨ ਦੀ ਲੋੜ ਨਹੀਂ ਕਿ ਤੁਹਾਨੂੰ ਯੈਲ ਕਰਨਾ ਪਵੇ ਤੇ ਫਿਰ ਤੁਸੀਂ ਕਹੋ ਕਿ ਹੁਣ ਜਾ ਕੇ ਟ੍ਰੀਟਮੈਂਟ ਲਾ ਲਓ, ਰਾਈਟ। ਸੋ ਪਹਿਲਾਂ ਹੀ ਕਈ ਹੁੰਦੇ ਕਿ ਹਾਂ ਕਈ ਸੀਨੀਅਰਸ ਹੁੰਦੇ ਉਹ ਐਡਮਿਟ ਹੁੰਦੇ ਆ, ਦੇ ਆਰ ਲਾਈਕ ਕਿ ਨਹੀਂ ਮੈਂ ਨਹੀਂ ਜਾਣਾ, ਉਹ ਗੱਲ ਵੱਖਰੀ ਆ। ਬਟ ਹਾਂ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਭੇਜ ਸਕਦੇ ਹੋ, ਹੀਅਰਿੰਗ ਟੈਸਟ ਕਰਾ ਸਕਦੇ ਹੋ ਤਾਂ ਜ਼ਰੂਰ ਕਰਾਉਣਾ ਚਾਹੀਦਾ। ਬਿਲਕੁਲ ਜੀ। ਸੋ ਇਹ ਜਿਹੜੀਆਂ ਚੀਜ਼ਾਂ ਨੇ ਦੇਖੋ ਤੁਹਾਡੇ ਤੱਕ ਅਸੀਂ ਬਾਰ-ਬਾਰ ਲਗਾਤਾਰ ਜਿਹੜੀ ਇਨਫੋਰਮੇਸ਼ਨ ਪਹੁੰਚਾਉਂਦੇ ਹਾਂ। ਹੀਅਰਿੰਗ ਟੈਸਟ ਜਿਹੜਾ ਹੈ ਉਹ ਐਲੀਜੀਬਲ ਜਿਹੜੇ ਕੈਂਡੀਡੇਟਸ ਹੋਣਗੇ, ਪੇਸ਼ੈਂਟਸ ਹੋਣਗੇ ਉਹਨਾਂ ਲਈ ਬਿਲਕੁਲ ਫ੍ਰੀ ਹੈ। ਹੀਅਰਿੰਗ ਏਡਸ ਜਿਹੜੇ ਨੇ ਐਲੀਜੀਬਲ ਪੇਸ਼ੈਂਟਸ ਲਈ ਉਹ ਵੀ ਫ੍ਰੀ ਹੈ, ਪਰ ਸਿਰਫ ਫ੍ਰੀ ਦੇ ਉੱਪਰ ਨਾ ਜਾਈਏ, ਅਸੀਂ ਇਹ ਦੇਖੀਏ ਕਿ ਆਪਣੀ ਸਿਹਤ ਨੂੰ ਅਸੀਂ ਸੁਧਾਰਨ ਲਈ ਮੈਂਟਲ ਹੈਲਥ ਬ੍ਰੇਨ ਤੱਕ ਜਿਹੜੀਆਂ ਨਰਵਸ ਜਾਂਦੀਆਂ ਨੇ ਇਹਨੂੰ ਕਿਵੇਂ ਸੁਧਾਰਿਆ ਜਾ ਸਕੇ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਸੀਂ ਤੁਹਾਡੀ ਆਪਣੀ ਲੈਂਗੁਏਜ ਦੇ ਵਿੱਚ ਰੀਤ ਜੀ ਤੋਂ ਤੁਸੀਂ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ। ਪੰਜਾਬੀ, ਹਿੰਦੀ, ਉਰਦੂ ਐਂਡ ਇੰਗਲਿਸ਼ ਆਫ ਕੋਰਸ ਤੁਸੀਂ ਉੱਥੇ ਜਾ ਕੇ ਜਿਹੜੀ ਹੈ ਗੱਲਬਾਤ ਕਰ ਸਕਦੇ ਹੋ। ਸਕਾਈ ਵਿਊ ਦੀ ਬੜੀ ਕਨਵੀਨੀਅੰਟ ਲੋਕੇਸ਼ਨ ਐਪੈਕਸ ਮੈਡੀਕਲ ਕਲੀਨਿਕ ਦੇ ਵਿੱਚ ਹੀ ਇਹਨਾਂ ਦੀ ਕਲੀਨਿਕ ਹੈ ਔਰ ਮੋਬਾਈਲ ਕਲੀਨਿਕ ਦੇ ਨਾਲ ਇਹ ਹੁਣ ਤੁਹਾਡੇ ਘਰ ਤੱਕ ਇਹ ਵੀ ਪਹੁੰਚ ਸਕਦੇ ਨੇ। ਉਹਦੇ ਲਈ ਜੋ ਵੀ ਕੰਡੀਸ਼ਨਸ ਨੇ ਤੁਸੀਂ ਕਾਲ ਕਰਕੇ ਆਪਣੀ ਅਪਾਇੰਟਮੈਂਟ ਬੁੱਕ ਕਰਵਾ ਲਓ। ਰੀਤ ਜੀ ਕੀ ਕਹਿਣਾ ਚਾਹੋਗੇ ਸਾਰਿਆਂ ਨੂੰ? ਸੋ ਮੇਰਾ ਆਲਵੇਜ਼ ਇਹੀ ਮੈਸੇਜ ਹੁੰਦਾ ਹੈ ਕਿ ਜੇ ਕਿਸੇ ਦੇ ਕੰਨਾਂ 'ਚ ਵੈਕਸ ਬਣਦੀ ਆ ਤਾਂ ਕਦੇ ਵੀ ਉਹਨੂੰ ਪਿਕ ਨਾ ਕਰੋ, ਰਾਈਟ। ਕਿਊ ਟਿਪਸ, ਸੂਈ ਜਾਂ ਫਿਰ ਕੋਈ ਚਾਬੀ ਨਾਲ ਕਲੀਨ ਕਰਨ ਦੀ ਕੋਸ਼ਿਸ਼ ਨਾ ਕਰੋ। ਹਮੇਸ਼ਾ ਆਪਣੀ ਪ੍ਰੋਫੈਸ਼ਨਲ ਸਲਾਹ ਲਓ। ਹਮੇਸ਼ਾ ਹੀ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਹੀਅਰਿੰਗ ਲਾਸ ਦੇ ਸਿੰਪਟਮਸ ਹੋ ਰਹੇ ਨੇ ਤਾਂ ਹਮੇਸ਼ਾ ਟੈਸਟ ਕਰਾਓ। ਉਹਦੀ ਕੋਈ ਫੀਸ ਨਹੀਂ, ਕੋਈ ਚਾਰਜਸ ਨਹੀਂ, ਰਾਈਟ। ਤੇ ਤੁਹਾਨੂੰ ਪਤਾ ਲੱਗਦਾ ਰਹਿੰਦਾ ਕਿ ਤੁਹਾਡੀ ਕੰਨਾਂ ਦੀ ਹੈਲਥ ਕਿਵੇਂ ਆ। ਤੇ ਇੱਥੇ ਮੈਂ ਇੱਕ ਪੁਆਇੰਟ ਹੋਰ ਐਡ ਕਰਨਾ ਚਾਹੂੰਗੀ ਕਿ ਜਿਹੜੀ ਕੰਨਾਂ ਦੀ ਹੈਲਥ ਇਕੱਲੀ ਸੁਣਨ ਦੇ ਲਈ ਨਹੀਂ, ਬੈਲੈਂਸ ਵੀ ਕੰਨਾਂ ਦੇ
ਦੇ ਕਰਕੇ ਹੀ ਵਿਗੜਦਾ, ਰਾਈਟ? ਅੱਛਾ ਡਿਜ਼ੀਨੈਸ, ਵਰਟੀਗੋ, ਬੈਲੈਂਸ ਇਸ਼ੂਜ਼ ਨੇ, ਹਮ। ਮੋਟਰ ਵਹੀਕਲ ਐਕਸੀਡੈਂਟ ਹੋ ਗਿਆ, ਕੋਈ ਖੇਡਦੇ ਸੀ ਕੋਈ ਵਾਲ ਵੱਜੀ, ਰਾਈਟ, ਜਾਂ ਫਿਰ ਤੁਸੀਂ ਕਿਤੇ ਡਿੱਗ ਗਏ, ਐਨੀਥਿੰਗ। ਸੋ ਤੁਹਾਨੂੰ ਲੱਗਦਾ ਟਿਨਾਈਟਸ, ਕਿਸੇ ਵੀ ਤਰ੍ਹਾਂ ਦੀ ਕੰਨਾਂ ਦੀ ਕੋਈ ਵੀ ਪ੍ਰੋਬਲਮ ਆ, ਤੁਹਾਨੂੰ ਹੀਅਰਿੰਗ ਟੈਸਟ ਜ਼ਰੂਰ ਕਰਾਉਣਾ ਚਾਹੀਦਾ। ਉਹਦੇ ਅੱਗੇ ਫਰਦਰ ਕੀ ਟਰੀਟਮੈਂਟਸ ਹੋ ਸਕਦੇ ਆ ਤਾਂ ਕਿ ਤੁਹਾਨੂੰ ਪ੍ਰੋਪਰ ਟਰੀਟਮੈਂਟ ਮਿਲ ਸਕੇ। ਇਸ ਲਈ ਮੈਂ ਤਾਂ ਇਹੀ ਕਹੂੰਗੀ ਕਿ ਹੀਅਰਿੰਗ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ। ਜਿੱਦਾਂ ਆਪਾਂ ਆਪਣੇ ਬਾਕੀ ਬਾਡੀ ਦੇ ਟੈਸਟ ਕਰਾਉਂਦੇ ਆ, ਸੋ ਉੱਦਾਂ ਇਹ ਵੀ ਕਰਾਉਣਾ ਬਹੁਤ ਜ਼ਰੂਰੀ ਹੈ। ਬਿਲਕੁਲ ਜੀ, ਜੇ ਕੋਈ ਟੈਸਟ ਨਹੀਂ ਕਰਵਾਉਂਦਾ ਤੇ ਕੰਨਾਂ ਤੋਂ ਫੜ ਕੇ ਤੁਸੀਂ ਲੈ ਕੇ ਆ ਸਕਦੇ ਹੋ। ਜੇ ਉਹ ਕੰਨਾਂ ਤੋਂ ਫੜ ਕੇ ਤੁਸੀਂ ਨਹੀਂ ਲੈ ਕੇ ਆਉਣਾ ਚਾਹੁੰਦੇ ਤੇ ਤੁਹਾਡੇ ਘਰੇ ਜਿਹੜੇ ਨੇ ਇਹ ਆ ਕੇ ਸਰਵਿਸਿਜ਼ ਜਿਹੜੀਆਂ ਨੇ ਪ੍ਰੋਵਾਈਡ ਕਰ ਸਕਦੇ ਨੇ। ਪਰ ਇਹ ਜ਼ਰੂਰ ਹੈ ਕਿ ਆਪਣੀ ਕਮਿਊਨਿਟੀ ਦੇ ਵਿੱਚ ਦੇਖੋ ਜੀ ਬਹੁਤ ਪ੍ਰੋਗਰੈਸ ਹੋ ਰਹੀ ਹੈ, ਜਿਹਦੇ ਵਿੱਚ ਹੁਣ ਕਿਸੇ ਵੀ ਤੁਸੀਂ ਕੋਈ ਵੀ ਸਟਰੀਮ ਦੇ ਵਿੱਚ ਦੇਖੋ ਸਾਡੇ ਜਿਹੜੇ ਇੰਡੀਅਨ ਔਰੀਜਨ, ਪੰਜਾਬੀ ਸਪੀਕਿੰਗ ਹਰ ਚੀਜ਼ ਅਵੇਲੇਬਲ ਹੈ। ਸੋ ਇਹ ਸਹੂਲਤ ਜਿਹੜੀ ਹੈ ਇਸ ਦਾ ਤੁਸੀਂ ਬਿਲਕੁਲ ਲਾਹਾ ਲੈ ਸਕਦੇ ਹੋ। ਅਪਾਇੰਟਮੈਂਟ ਜ਼ਰੂਰ ਬੁੱਕ ਕਰਾਓ, ਜਿਵੇਂ ਕਿ 55 ਪਲੱਸ ਨੂੰ ਬਹੁਤ ਲਾਜ਼ਮੀ ਹੈ ਇਸ ਦਾ ਜਿਹੜਾ ਇੱਕ ਵਾਰ ਟੈਸਟ ਕਰਨਾ, ਦੇਖਣਾ, ਆਪਣੀ ਸਿਹਤ ਨੂੰ ਤੁਸੀਂ ਦੇਖ ਸਕਦੇ ਹੋ ਤੁਹਾਡੀ ਕੰਨਾਂ ਦੀ ਸਿਹਤ ਕਿੱਥੇ ਤੱਕ ਪਹੁੰਚੀ ਹੈ, ਵਿਗੜੀ ਹੈ ਜਾਂ ਨਹੀਂ ਵਿਗੜੀ। ਤੁਸੀਂ ਇਸ ਦਾ ਅਨੁਮਾਨ ਜਿਹੜਾ ਹੈ ਨਾ ਲਗਾਇਆ ਕਰੋ, ਸਿੱਧਾ ਜਾ ਕੇ ਤੁਸੀਂ ਆਪਣਾ ਜਿਹੜਾ ਟੈਸਟ ਕਰਵਾਓ ਸੋ ਦੈਟ ਤੁਹਾਨੂੰ ਪਤਾ ਹੋਵੇ ਫਰੋਮ ਹੈਡ ਟੂ ਟੋ ਤੁਹਾਡੀ ਸਿਹਤ ਜਿਹੜੀ ਹੈ, ਜਿਵੇਂ ਬਲੱਡ ਟੈਸਟ ਕਰਵਾਉਂਦੇ ਹੋ, ਹੋਰ ਚੀਜ਼ਾਂ ਕਰਵਾਉਂਦੇ ਹੋ, ਇਹਦੇ ਵਿੱਚ ਤੁਸੀਂ ਜਿਹੜੀ ਹੈ ਚੀਜ਼ਾਂ ਦੇਖ ਸਕਦੇ ਹੋ। ਥੈਂਕ ਯੂ ਸੋ ਮਚ ਰੀਤ ਜੀ, ਵਨਸ ਅਗੇਨ ਤੁਸੀਂ ਸਮਾਂ ਕੱਢਿਆ ਔਰ ਬਹੁਤ ਵਧੀਆ ਥਾਂ ਤੇ ਤੁਸੀਂ ਲੈ ਕੇ ਆਏ ਹੋ ਅਗੇਨ। ਇੱਥੇ ਲੋਕ ਜਿਹੜੇ ਨੇ ਸੈਰ ਕਰਨ ਲਈ ਆਉਂਦੇ ਨੇ, ਬਹੁਤ ਆਪਣਾ ਸਿਹਤ ਕਹਿੰਦੇ ਨੇ ਨਾ ਉਹਨੂੰ ਸਹੀ ਕਰਨ ਆਉਂਦੇ ਨੇ, ਪਰ ਇਸ ਦੇ ਨਾਲ ਜਿਵੇਂ ਵਾਕ ਕਰਦੇ ਹੋ, ਜੌਗ ਕਰਦੇ ਹੋ, ਉਵੇਂ ਹੀ ਤੁਹਾਡੀ ਜਿਹੜੀ ਕੰਨਾਂ ਦੀ ਸਿਹਤ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਸੋ ਪ੍ਰਾਈਮ ਕਲੀਨਿਕ ਨਾਲ ਤੁਸੀਂ ਪ੍ਰਾਈਮ ਹੀਅਰਿੰਗ ਕਲੀਨਿਕ ਨਾਲ ਤੁਸੀਂ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ। ਥੈਂਕ ਯੂ ਸੋ ਮਚ ਰੀਤ ਜੀ। ਥੈਂਕ ਯੂ ਸ਼ਾਵਰ ਜੀ, ਥੈਂਕ ਯੂ ਜੀ। ਔਰ ਅਗੇਨ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਗੱਲਬਾਤ ਹੈ, ਤੁਸੀਂ ਸਾਨੂੰ ਕਾਲ ਕਰੋ ਜਾਂ ਫਿਰ ਗਿਵਨ ਨੰਬਰਸ ਤੇ ਤੁਸੀਂ ਸਿੱਧੇ ਕਾਲ ਕਰਕੇ ਅਪਾਇੰਟਮੈਂਟ ਬੁੱਕ ਕਰਾਓ। WhatsApp ਤੇ ਵੀ ਤੁਸੀਂ ਇਹਨਾਂ ਨੂੰ ਟੈਕਸਟ ਕਰ ਸਕਦੇ ਹੋ ਜਾਂ ਫਿਰ ਸਿੰਪਲੀ ਤੁਸੀਂ ਇਹਨਾਂ ਨੂੰ ਕਾਲ ਕਰਕੇ ਸਿੱਧੇ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ। ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਜੇ ਸੋਸ਼ਲ ਮੀਡੀਆ ਦੇ ਪ੍ਰੋਗਰਾਮ ਦੇਖ ਰਹੇ ਹੋ ਸਾਨੂੰ ਕਮੈਂਟ ਕਰੋ। ਜੇ ਸਾਡਾ ਪ੍ਰੋਗਰਾਮ ਤੁਸੀਂ ਟੀਵੀ, ਰੇਡੀਓ ਐਪਸ ਤੇ ਸੁਣ ਰਹੇ ਹੋ, ਦੇਖ ਰਹੇ ਹੋ, ਸਾਨੂੰ ਤੁਸੀਂ ਈਮੇਲ ਰਾਹੀਂ ਜਾਂ ਫਿਰ ਸਾਨੂੰ ਤੁਸੀਂ ਸਿੱਧੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਜੀ BTV ਬ੍ਰੌਡਕਾਸਟਿੰਗ। ਬੀ ਪੋਜ਼ਿਟਿਵ, ਬੀ ਯੋਰਸੈਲਫ।